اب بلا تاخیر میں اپنے بہت ہی زیادہ معزز محترم قابل احترام بزرگ عالم دین محبوب عوام حضرت مولانا بہادر علی صاحب کو آپ اور ان کے درمیان رکاوٹ نہیں بننا چاہتا، میں ان کو دعوت دیتا ہوں۔ حضرت مولانا بہادر علی صاحب حافظہ اللہ تعالی آف سمندری ایک میسج لے کے جائیں گے۔ یہ میرے بزرگ عالم دین جن کی جوانی اور جن کی یہ عمریں جو ہے اس دین کی اشاعت اور تبلیغ کے اندر گزر گئی ہیں، انشاءاللہ یہ اپنے مخصوص انداز کے ساتھ آپ کو ایک میسج دیں گے کہ جو اہل الحدیث کو سچے دل سے سمجھ لیتا ہے، یقین کریں اہل حدیث سے زیادہ نبی کریم صلی اللہ علیہ وسلم کی کائنات میں کوئی ثنا بیان نہیں کر سکتا۔ اور یہ انشاءاللہ اس مسجد سے، اس جو ہے وہ مرکز سے ہم آپ کو پیغام دیں گے، اور اس پیغام کو میرے بزرگ اپنی زبان کے اندر انشاءاللہ آپ کو دیں گے۔ میں بڑے ہی محبت اور عقیدت کے ساتھ اپنے ان بزرگوں کو دعوت دیتا ہوں۔ مولانا بہادر علی سیف صاحب حافظہ اللہ تعالی آف سمندری، اللہ تعالی ان کی زندگی کے اندر برکت عطا فرمائے۔ السلام علیکم ورحمۃ اللہ وبرکاتہ۔ الحمد للہ وحدہ والصلاۃ والسلام علی من لا نبی بعدہ، اللهم صل على محمد وعلى آل محمد وعلى آل محمد كما تحب وترضى، أما بعد فأعوذ بالله من الشيطان الرجيم بسم الله الرحمن الرحيم تبارك الذي بيده الملك وهو على كل شيء قدير۔ برادران اسلام، قابل قدر بزرگو، دوستو، عزیزو، نوجوان شاہینو، نہایت ادب و احترام دے لائق میری اسلامی روحانی ماؤ بہنوں، معززات بیٹیو، خالصتاً تبلیغی اصلاحی پروگرام دے حوالے دے نال اج اساں سارے ساتھی اللہ دے گھر وچ کٹھے ہوئے ہیں۔ اللہ کے دعائے یا الہ العالمین، جویں اسیں اج سارے ساتھی تیرے گھر وچ کٹھے ہیں، اللہ کل قیامت دے دن اپنے سونے محبوب جناب محمد الرسول اللہ صلی اللہ علیہ وسلم دے حوض کوثر تے سانوں ایویں اکٹھیاں فرما۔ اج دے اس ذیشان پروکار پروگرام نوں سیرت النبی صلی اللہ علیہ وسلم دے مقدس سونے منمونے عنوان دے نال معنون کیتا گیا۔ اس اجلاس دی یہ پہلی تقریر ہے، میرے تو بعد میری جماعت دے جوان سال خطبا اپنے اپنے ٹائم تے اپنے اپنے انداز دے اندر قرآن و سنت دے موتی تھوڑی جھولی چ پاؤ گے۔ میں کوئی اتنا بڑا خطیب نہیں جڑا اپنی خطابت دی شولہ نوائی نال یا آواز دے ترنم دے زور اتے تہانوں اپنے ول متوجہ رکھ سکاں۔ میرا چھوٹا عزیز برخوردار بچہ ساڈا عثمان، اس بچے نے حکم دتا، یہ حکم دی تعمیل کردیا ہوا میں حاضری دیتی ہے، اور میں انشاءاللہ امید کراں گا کہ تسی احباب بھی انہاں محبت بریاں قدراں دا لحاظ کردے ہوئے میرے نال تعاون فرماؤ گے۔ جدو مولوی تعاون دی گل کرے بول پیا کرو، سارے تعاون او نہیں جس تو تسی ڈرے بیٹھے ہو۔ ویسے بھی بندے دے مولوی دے منہ چ لفظ تعاون نکلدا تے بندے چکنے ہو جاندے نے بھی لگیا مولوی سانو ٹھاک تے چڑھاؤ، یہ او تعاون نہیں۔ تعاون یہ بھی جتنی دیر تک اللہ گفتگو دا ٹائم دے وے تساں محبت تے پیار نال توجہ کرنی ہے۔ میں انشاءاللہ اللہ دی رحمت نال اپنی گفتگو دے دورانیے دے اندر نہ تھانوں اکتاہٹ محسوس ہون دینی ہے تے نہ تھانوں تھکاوٹ محسوس ہون دینی ہے۔ ساریاں تعریفاں اس سونے رب دیاں
ਜਿਹਦਾ ਸਾਰਾ ਜਹਾਨ ਮੁਹਤਾਜ ਹੈ, ਉਹ ਕਿਸੇ ਦਾ ਮੁਹਤਾਜ ਨਹੀਂ। ਅੱਲਾ ਜਿਸ ਨੂੰ ਚਾਹੇ ਵਧਾ ਦੇਵੇ, ਅੱਲਾ ਜਿਸ ਨੂੰ ਚਾਹੇ ਘਟਾ ਦੇਵੇ, ਅੱਲਾ ਜਿਸ ਨੂੰ ਚਾਹੇ ਆਬਾਦ ਕਰ ਦੇਵੇ, ਅੱਲਾ ਜਿਸ ਨੂੰ ਚਾਹੇ ਉਜਾੜ ਦੇਵੇ। ਜਿਹਨੂੰ ਮੇਰਾ ਰੱਬ ਵਧਾ ਦੇਵੇ ਉਹਨੂੰ ਘਟਾ ਕੋਈ ਨਹੀਂ ਸਕਦਾ, ਜਿਹਨੂੰ ਮੇਰਾ ਰੱਬ ਘਟਾ ਦੇਵੇ ਉਹਨੂੰ ਵਧਾ ਕੋਈ ਨਹੀਂ ਸਕਦਾ। ਜਿਹਨੂੰ ਅਰਸ਼ਾਂ ਵਾਲਾ ਰੱਬ ਆਬਾਦ ਕਰ ਦੇਵੇ ਉਹਨੂੰ ਉਜਾੜ ਕੋਈ ਨਹੀਂ ਸਕਦਾ, ਅਤੇ ਜਿਹਨੂੰ ਮੇਰਾ ਰੱਬ ਉਜਾੜ ਦੇਵੇ ਉਹਨੂੰ ਵਸਾ ਕੋਈ ਨਹੀਂ ਸਕਦਾ। ਇਹ ਬੇਨਿਆਜ਼ ਅਰਸ਼ਾਂ ਵਾਲੇ ਰੱਬ ਦੀਆਂ ਮਰਜ਼ੀਆਂ ਨੇ। ਅੱਲਾ ਚਾਹੇ ਮਿਸਰ ਦੀਆਂ ਮੰਡੀਆਂ ਦੇ ਅੰਦਰ ਨੀਲਾਮ ਹੋਣ ਵਾਲੇ ਬਰਦੇ ਨੂੰ ਅਜ਼ੀਜ਼ ਏ ਮਿਸਰ ਬਣਾ ਦੇਵੇ, ਮੇਰਾ ਰੱਬ ਚਾਹੇ ਮੱਕੇ ਦੇ ਮਹੱਲਾ ਮਾਲਾ ਦੇ ਅੰਦਰ ਪੈਦਾ ਹੋਣ ਵਾਲੇ ਯਤੀਮ ਬੱਚੇ ਨੂੰ ਜਹਾਨਾਂ ਦਾ ਸਰਦਾਰ ਬਣਾ ਦੇਵੇ। ਇਸੇ ਹਵਾਲੇ ਨਾਲ ਗੁਫ਼ਤਗੂ ਹੋਣੀ ਹੈ ਇਨਸ਼ਾਅੱਲਾ। ਮੇਰਾ ਇੱਕ ਆਪਣਾ ਅੰਦਾਜ਼ ਹੈ, ਜਿਹੜੇ ਸਾਡੇ ਮਤਲਬ ਨਾ ਬਰੇਲਵੀ ਦਿਓਬੰਦੀ ਭਾਬੀਆਂ ਦੇ ਰੌਲੇ, ਮੈਨੂੰ ਤਾਂ ਵੈਸੇ ਤੋਂ ਚਿੜਾ, ਇਹ ਮੇਰਾ ਜ਼ੌਕ ਨਹੀਂ। ਇਸ ਵਾਸਤੇ ਮੈਂ ਦਰਖਾਸਤ ਕਰਾਂਗਾ ਕਿ ਜਿਹੜੇ ਸਾਥੀ ਸਿਰਫ ਇਸ ਹਵਾਲੇ ਨਾਲ ਡਰੇ ਬੈਠੇ ਨੇ, ਸਾਡਾ ਢੋਲ ਬਹੁਤ ਕੁੱਟ ਦਿੱਤਾ ਨਾ ਬੰਦੇ, ਵੈਸੇ ਤਰੱਠੇ ਸਾਡੇ ਨੇੜੇ ਨਹੀਂ ਲੱਗਦੇ ਹੈਗੇ। ਇੱਕ ਮਸਜਿਦ ਦੇ ਇਮਾਮ ਸਾਹਿਬ ਸਨ ਨਵੀਨੇ ਅੱਖੋਂ, ਅਤੇ ਮਸਜਿਦ ਦਾ ਖਾਦਮ ਬੜਾ ਹੁਸ਼ਿਆਰ ਸੀ। ਬਾਹਰ ਮਸਜਿਦ ਦਾ ਦਰਵਾਜ਼ਾ ਖੜਕਿਆ, ਹਫ ਸਾਹਿਬ ਨੇ ਪੁੱਛਿਆ, ਮੁਹੰਮਦੀਨ ਪਤਾ ਕਰ ਬਾਹਰ ਕੌਣ ਹੈ। ਉਹਦਾ ਪਤਾ ਕੀਤਾ, ਕਹਿਣਗੇ ਹਫ ਜੀ ਇੱਕ ਬੀਬੀ ਆਈ ਹੈ ਅਤੇ ਇੱਕ ਖੀਰ ਦੀ ਥਾਲੀ ਲੈ ਕੇ ਆਈ ਹੈ। ਹਫ ਸਾਹਿਬ ਪੁੱਛਦੇ ਨੇ, ਮੁਹੰਮਦੀਨ ਖੀਰ ਕਿਹੋ ਜਿਹੀ ਹੁੰਦੀ ਹੈ, ਨਵੀਨਾ ਬੰਦਾ ਸੀ। ਕਹਿਣਗੇ ਆਪ ਜੀ ਬਿਲਕੁਲ ਚਿੱਟੀ ਸਫੈਦ ਦੁੱਧ ਵਰਗੀ। ਹੁਣ ਨਵੀਨੇ ਬੰਦੇ ਨੂੰ ਕੀ ਪਤਾ ਸਫੈਦ ਦਾ, ਉਹ ਕਹਿੰਦਾ ਮਰੇ ਚਿੱਟੀ ਸਫੈਦ ਦੁੱਧ ਵਰਗੀ ਕਿਹੋ ਜਿਹੀ ਹੁੰਦੀ ਹੈ। ਕਹਿੰਦਾ ਜੀ ਬਿਲਕੁਲ ਚਿੱਟੀ ਬਗਲੇ ਵਰਗੀ। ਉਹ ਕਹਿੰਦਾ ਮਰਿਆ ਬਗਲਾ ਕਿਹੋ ਜਿਹਾ ਹੁੰਦਾ। ਖਾਦਮ ਬੜਾ ਹੁਸ਼ਿਆਰ ਸੀ, ਉਹਨੇ ਆਪਣਾ ਹੱਥ ਵਿੰਗਾ ਜਿਹਾ ਕਰਕੇ ਅਤੇ ਹਫ ਸਾਹਿਬ ਦਾ ਹੱਥ ਫੜਾ ਤਾ ਉੱਤੇ। ਜਦੋਂ ਹਫ ਸਾਹਿਬ ਨਾਲ ਹੱਥ ਫੇਰਦੇ ਪੈਣ, ਕਹਿੰਦੇ ਯਾਰ ਏਡੀ ਵਿੰਗੀ ਟੇਢੀ ਮੇਤੋਂ ਤਾਂ ਖਾਧੀ ਨਹੀਂ ਜਾਣੀ। ਕਹਿਣ ਲੱਗੇ ਤੂੰ ਹੀ ਖਾ ਲਾ ਯਾਰ, ਮੈਂ ਨਹੀਂ ਖਾਣੀ। ਯਾਨੀ ਇੰਨਾ ਵਿੰਗਾ ਟੇਢਾ ਕਰਕੇ ਸਾਨੂੰ ਪੇਸ਼ ਕੀਤਾ ਗਿਆ ਕਿ ਬੰਦਾ ਨੇੜੇ ਆਉਣ ਤੋਂ ਵੀ ਤਰੱਠਦਾ, ਵੀ ਪਤਾ ਨਹੀਂ ਮੇਰੇ ਨਾਲ ਹੋ ਕੀ ਜਾਣਾ। ਅੱਲਾ ਦਾ ਵਾਸਤਾ ਹੀ, ਅੱਜ ਥੋੜ੍ਹਾ ਜਿਹਾ ਟਾਈਮ ਕੱਢ ਕੇ ਹਰ ਬੰਦਾ ਸਿਰ 'ਤੇ ਗੁਨਾਹਾਂ ਦੀ ਗਠੜੀਆਂ ਦੇ ਬੋਝ ਚੁੱਕੀ ਫਿਰਦਾ, ਆ ਅੱਲਾ ਦੇ ਸੋਹਣੇ ਮਹਬੂਬ ਦਾ ਜ਼ਿਕਰ ਸੁਣਨ ਵਾਸਤੇ, ਸੋਹਣੇ ਨਬੀ ਦੀਆਂ ਅਜ਼ਮਤਾਂ ਦੇ ਤਰਾਨੇ, ਸੋਹਣੇ ਨਬੀ ਦੀ ਰਿਫਤ ਦੇ ਨਗਮੇ ਸੁਣਨ ਵਾਸਤੇ ਆ। ਇਨਸ਼ਾ ਅੱਲਾ ਇਹ ਚੰਦ ਲਮਹਾਤ ਬਹਿਣਾ ਕੱਲ੍ਹ ਕਿਆਮਤ ਦੇ ਦਿਨ ਤੇਰੀ ਕਾਮਯਾਬੀ ਦਾ ਸਬਬ ਬਣ ਜਾਏਗਾ। ਮੀਆਂ ਮੁਹੰਮਦ ਸਾਹਿਬ ਫਰਮਾਉਂਦੇ ਨੇ, ਤੂੰ ਤਸਬੀਹ ਦੇ ਅਮਣ ਕੇ ਆਵਾਂਗੋ ਤੇ ਐਬਾਂ ਵਿੱਚ ਪਰੋ ਤੋਂ ਓਏ ਕਰਦਿਆਂ ਉਮਰ ਗੁਜ਼ਰ ਗਈ, ਤੂੰ ਹਲੇ ਨਾ ਹਟ ਖਲੋ ਤੋਂ ਉਮਰ ਤੇਰੀ ਹੈ ਮਹਿੰਗੀ ਜਿਣਸ ਦੀ ਤੇ ਸਸਤੀ ਨਹੀਂ ਓਏ ਵੇਖਾਂਦੀ। ਉਮਰ ਤੇਰੀ ਹੈ ਮਿਸਲ ਬਰਫ ਦੇ ਤੇ ਪਲ ਪਲ ਖੁਰਦੀ ਓਏ ਜਾਂਦੀ। ਇਹ ਜ਼ਿੰਦਗੀ ਦੀ ਬਰਫ਼ ਦਾ ਬਲਾਕ ਵਹਿੰਦਿਆਂ ਵਹਿੰਦਿਆਂ ਖੁਰ ਜਾਣਾ, ਜਿਵੇਂ ਸਾਡੇ ਅੱਜ ਇੱਕ ਸਾਥੀ ਦੀ ਜ਼ਿੰਦਗੀ ਦੇ ਬਰਫ਼ ਦਾ ਬਲਾਕ ਵਹਿੰਦਿਆਂ ਵਹਿੰਦਿਆਂ ਖੁਰ ਗਿਆ, ਇਵੇਂ ਸਭ ਦਾ ਖੁਰ ਜਾਣਾ। ਅੱਲਾ ਅੱਗੇ ਦੁਆ ਵੀ ਕਰਿਆ ਕਰੋ ਅਤੇ ਕੋਸ਼ਿਸ਼ ਵੀ ਕਰੋ। ਆਓ ਇਸ ਜ਼ਿੰਦਗੀ ਦੇ ਚੰਦ ਲਮਹਾ ਅਤੇ ਮਸਰੂਫੀਅਤ ਭਰੀ ਜ਼ਿੰਦਗੀ ਵਿੱਚੋਂ ਚੰਦ ਮਿੰਟ ਆ ਹੁੱਕੇ ਦੀ ਵਾਰੀ ਛੱਡ ਕੇ, ਸਿਆਸਤ ਦੀਆਂ ਝੂਠੀਆਂ ਸੱਚੀਆਂ ਗੱਲਾਂ ਛੱਡ ਕੇ, ਸੋਹਣੇ ਨਬੀ ਦਾ ਜ਼ਿਕਰ ਸੁਣਨ ਵਾਸਤੇ। ਇੱਥੇ ਕੋਈ ਪਾਬੰਦੀ ਬਰੇਲਵੀਆਂ 'ਤੇ ਤਾਂ, ਦਿਓਬੰਦੀਆਂ 'ਤੇ ਤਾਂ, ਅਹਿਲ ਹਦੀਸ ਹੈ ਤੇ ਤਾਂ, ਸੋਹਣੇ ਨਬੀ ਦੀ ਮੁਹੱਬਤ ਦੇ ਪੇਸ਼ ਨਜ਼ਰ ਚੰਦ ਲਮਹਾਤ ਅੱਲਾ ਦੇ ਘਰ ਵਿੱਚ ਆ, ਇਨਸ਼ਾਅੱਲਾ ਤੇਰੇ ਈਮਾਨ 'ਤੇ ਬਹਾਰ ਆ ਜਾਏਗੀ। ਅਜ਼ੀਜ਼ ਏ ਮਿਸਰ ਦਾ ਦਰਬਾਰ ਲੱਗਾ ਹੋਇਆ। ਹੁਣ ਮੇਰਾ ਖਿਆਲ ਉੱਪਰ ਦਾ ਸਪੀਕਰ ਕਰਦਾ ਬੰਦ, ਇੰਨੀ ਕਾਫੀ ਉੱਪਰ ਹਾਲ ਚੱਲਦੇ ਨਾ।
بند کر دو یار، بڑا بندہ ہے، انہیں بہ نہیں ہونا سارے کو اتنے جا کے، بند کر دو اپر لے ان شاء اللہ تم اتنے اللہ دن سرور آئے گا اللہ کی رحمت. عزیز مصر دا دربار لگا ہویا، تمام وزیر مشیر اپنی اپنی مسنداں تے تشریف فرما نے، اچانک شور اٹھیا، کہندے پتا کرو شور کیڑی گل دا. جدوں پتا کرایا جناب یعقوب علیہ السلام دے بیٹے اولاد پیغمبر عزیز مصر دے دربار وچ آ رہی ہے. تمام وزیراں مشیراں نے گیٹ تے نگاہ لا لئی، اچانک 10 نوجوان بڑے سجیلے، بڑے گبرو، بڑے سونے، بڑے دبدبے تے بڑے روب والے 10 نوجوان داخل ہوئے. وزیراں مشیراں نے ویکھیا تے ویندے ہی رہ گئے. اولاد پیغمبر خرامہ خرامہ چلی آ رہی، عزیز مصر دے سامنے ہتھ بن کے کھڑے ہو گئے. وزیر مشیر بڑے حیران ہوئے، کہنے لگے بندے چنگے سی تے بالکل رڑ گئے. جدو چنگا بندہ رڑدا تے بندے حیران ہوندے نے، بھی بندے بڑے چنگے لگتے سن تے بالکل ہی رڑ گئے، اینج ہتھ بن کے کھڑے عزیز مصر دے سامنے. عزیز مصر نال ایک مکالمہ کرتے ہیں، انہوں نے مکالمے دا اللہ نے قرآن بنا دیتا. مکالمہ کی کرتے ہیں، یا ایوہ العزیز مسنا و اہلنا الضر وجئنا ببضاعت مزجات فاوف لنا الکیل وتصدق علینا ان اللہ یجزی المتصدقین. اینج ہاتھ بن کے کھڑے، عزیز مصر غربت نے ساڈی بس کرا دتی، ساڈے کول نے پیسے کوئی نہیں، آ تھوڑی جی پونجی لے کے آیا، یہ دے بدلے سانو غلہ دے دے. عزیز مصر کہن لگے کہ نانی شہزادو، غلہ تے میں تھنوں بڑا دیاں گا، پہلی واری آئے ادوں بھی بوریاں بھر دتیاں، دوسری واری آئے ادوں بھی بوریاں بھر دتیاں، غلہ تے میں تھنوں ہن بھی بڑا دیاں گا، پر ہن تھنوں میرے ایک سوال دا جواب دینا پے گا. اولاد پیغمبر بڑے حیران کھڑی، کتھے اسی منگتے سوالی لوگ، کتھے عزیز مصر یہ سانو پوچھنا کی چاہندا. عزیز مصر سوال کردے نے، قال هل علمتم ما فعلتم بيوسف، مینو انہی صرف دس دیو تھانو پتا کہ تساں یوسف نال کی کیتا. اولاد پیغمبر دے پیراں تلے زمین نکل گئی، ساڈیاں ظلماں دیاں کہانیاں بادشاہاں دے دربار بارہ تک پہنچ گئیاں نے، تے سوچاں وچ ڈب گئے. کہن لگے یار گل سمجھ نہیں پی آؤندی، اس گل دا یا سانو پتا، یا یوسف نو پتا، یا عرشاں والے رب نو پتا، عزیز مصر نو کیویں پتا لگ گیا؟ بندے بڑے سیانے سن، کہن لگے یار کتے ایہو ہی عزیز ایہی یوسف نہ ہووے. دوسرے کہن لگے یار عقل دی گل کرو، اساں تے غلام بنا کے بھیج دتا ہے، وہ تے بردہ بنا کے فروخت کر دیتا، غلام وکدا وکاؤندا پتہ نہیں کدھر چلا گیا ہوئے گا، اے کیویں ہو سکدا؟ کہن لگے نہیں یار، موقع دا مرکھت پیا بولدا، اس گل دا یا یوسف نو پتا ہے، یا سانو پتا، یا رب نو پتا، ہووے نہ تے ایہو یوسف ہوئے گا. ایویں اندھیرے دے اندر تیر سٹ دین، قالوا انک لانت یوسف، کہن لگے سانو تے تو ہی یوسف لگنا ہے. اللہ نے فرمایا میرے پیغمبر نو کوئی بات چھپونی نہیں، پہلی واری آئے ادھوں کوئی گل نہیں کرن دیتی، دوسری واری آئے ادھوں کوئی گل نہیں کرن دیتی، جتنی دیر تک میرا رب اجازت نہیں دیندا اتنی دیر تک نبی بھی گل نہیں کر سکدا. جناب یعقوب نو تو نہیں پتا بھی میرا یوسف کتھے، یوسف نو تو پتا نا کہ میرا باپ کنان وچ ہے، بڑا اکھوں نبینا ہو گیا، لک کبڑا ہو گیا، رو رو کے مندے حال ہو گیا، ایتھوں کو چٹھی پیج دے وہاں، کو قاصد پیج دے وہاں، کو سنیہا پیج دے وہاں کہ ابا جی پریشان نہ ہویا جے، میں تے رنگاں چ پیا بسنا، پر جتنی دیر تک رب اجازت نہیں دیندا انی دیر تک نبی بھی گل نہیں کر سکدا. آج اجازت ملی ہے، فرمایا میرے پیغمبر ساری گل کھول دے. اولاد پیغمبر کہنے لگی، قالوا انک لانت یوسف، سانو تو یوسف لگنا ہے. عزیز مصر کہنے لگے، قال انا یوسف وہذا اخی، میں یوسف ہاں تے آج میرا بھائی بنیامین. اولاد پیغمبر دے پیراں تلے زمین نکل گئی.
ਅਸਾਂ ਯੂਸਫ ਦੇ ਬੜੇ ਜ਼ੁਲਮ ਕੀਤੇ, ਬੜੀਆਂ ਜ਼ਿਆਦਤੀਆਂ ਕੀਤੀਆਂ ਨੇ, ਅੱਜ ਇਹ ਹਕੂਮਤਾਂ ਦਾ ਮਾਲਕ ਬਣ ਗਿਆ, ਫੌਜਾਂ ਦਾ ਮਾਲਕ, ਪੁਲਿਸਾਂ ਦਾ ਮਾਲਕ, ਪਤਾ ਨਹੀਂ ਸਾਨੂੰ ਸਜ਼ਾਵਾਂ ਕੀ ਦੇਵੇਗਾ। ਇੱਕ ਕਹਿਣ ਲੱਗਾ, ਯਾਰ ਸਜ਼ਾ ਦੀ ਗੱਲ ਤੂੰ ਛੱਡ, ਤੁਸੀਂ ਇਹ ਸੋਚੋ ਕਿ ਅਜ਼ੀਜ਼ ਏ ਮਿਸਰ ਕਿਵੇਂ ਬਣ ਗਿਆ। ਕੁਝ ਕਹਿਣ ਲੱਗੇ, ਸੋਹਣਾ ਬੜਾ ਏ, ਆਪਣੇ ਹੁਸਨੋ ਜਮਾਲ ਦੀ ਬੁਨਿਆਦ ਉੱਤੇ ਅਜ਼ੀਜ਼ ਏ ਮਿਸਰ ਬਣ ਗਿਆ। ਕੁਝ ਕਹਿਣ ਲੱਗੇ, ਸਿਆਣਾ ਬੜਾ ਏ, ਅਕਲ ਦੀ ਬੁਨਿਆਦ ਉੱਤੇ ਅਜ਼ੀਜ਼ ਏ ਮਿਸਰ ਬਣਿਆ। ਜਨਾਬ ਯੂਸਫ ਦੀਆਂ ਚੀਖਾਂ ਨਿਕਲ ਗਈਆਂ, ਫਰਮਾਇਆ ਨਾ ਨਾ ਮੇਰੇ ਭਾਈ, ਨਾ ਮੇਰੀ ਅਕਲ ਦਾ ਕਮਾਲ ਏ, ਨਾ ਮੇਰੀ ਸ਼ਕਲ ਦਾ ਕਮਾਲ ਏ, ਕਦ ਮਨ ਅੱਲਾਹ ਅਲੈਨਾ, ਇਹ ਤੇ ਅਰਸ਼ਾਂ ਵਾਲੇ ਰੱਬ ਦੀਆਂ ਰਹਿਮਤਾਂ ਦੇ ਕਮਾਲ ਨੇ, ਜਿਸ ਨੇ ਮੰਡੀਆਂ ਦੇ ਅੰਦਰ ਨਿਲਾਮ ਹੋਣ ਵਾਲੇ ਵਰਦੇ ਨੂੰ ਅਜ਼ੀਜ਼ ਏ ਮਿਸਰ ਬਣਾ ਦਿੱਤਾ ਏ। ਹਰ ਸ਼ੈ ਤੇ ਕਾਦਰ ਕਦੀਰ ਹੈ ਤੂੰ, ਜੋ ਚਾਹਨਾ ਏ ਕਰਕੇ ਵਿਖਾ ਦੇਨਾ ਏ, ਕੀੜੇ ਵਾਸਤੇ ਪੱਥਰ ਦੀ ਤੈ ਅੰਦਰ, ਹਰੇ ਗਾ ਦੀ ਤੇੜੇ ਉਗਾ ਦੇਨਾ ਏ। ਅਬਰਾ ਕਾਫਰ ਜਦ ਕਾਬੇ ਨੂੰ ਡਾਉਣ ਆਇਆ, ਤੂੰ ਅਬਾਬੀਲਾ ਨੂੰ ਹੁਕਮ ਸੁਣਾ ਦੇਨਾ ਏ, ਉਹ ਚੁੰਝਾਂ ਚੋਂ ਕੈਂਕਰਾਂ ਘੇਰਦੇ ਨੇ, ਤੂੰ ਉਹਨਾਂ ਦੇ ਬੰਮ ਬਣਾ ਦੇਨਾ ਏ। ਕਿਤੇ ਅੱਗ ਦਾ ਬੋਰਾ ਕੋਈ ਲੈਣ ਟੁਰਦਾ, ਤੂੰ ਪੈਗੰਬਰੀ ਕਰ ਅਤਾ ਦੇਨਾ ਏ, ਦੇ ਕੇ ਬਰਦੇ ਨੂੰ ਤਾਜ ਪੈਗੰਬਰੀ ਦਾ, ਤਖਤ ਮਿਸਰ ਦੇ ਉੱਤੇ ਬਹਾ ਦੇਨਾ ਏ। ਤਬਾਰਕ ਲਜ਼ੀ ਬਿਯਦਿਹਿਲ ਮੁਲਕ ਵਾਹਵਾਲਾ ਕੁੱਲ ਸ਼ੈਇਨ ਕਦੀਰ। ਇਹ ਅੱਲਾ ਦੀਆਂ ਮਰਜ਼ੀਆਂ ਨੇ, ਅੱਲਾ ਚਾਹੇ ਮਿਸਰ ਦੀਆਂ ਮੰਡੀਆਂ ਦੇ ਅੰਦਰ ਨਿਲਾਮ ਹੋਣ ਵਾਲੇ ਬਰਦੇ ਨੂੰ ਅਜ਼ੀਜ਼ ਏ ਮਿਸਰ ਬਣਾ ਦੇਵੇ, ਮੱਕੇ ਦੇ ਮਹੱਲਾ ਮਾਲਾ ਦੇ ਅੰਦਰ ਪੈਦਾ ਹੋਣ ਵਾਲੇ ਯਤੀਮ ਬੱਚੇ ਨੂੰ ਨਬੀਆਂ ਦਾ ਸਰਦਾਰ ਬਣਾ ਦੇਵੇ। ਇੱਕ ਦਿਨ ਅੱਲਾ ਨੇ ਨਾਜ਼ ਨਾਲ ਫਰਮਾਇਆ, ਫਰਮਾਇਆ ਵਾ ਅੰਮਾ ਬਿਨਿਮਤ ਰੱਬਿਕਾ ਫਹੱਦਿਸ, ਇਹ ਮੇਰੇ ਅਜ਼ਮਤਾਂ ਵਾਲੇ ਮਹਿਬੂਬ, ਆਪਣੇ ਸੋਹਣੇ ਰੱਬ ਦੀਆਂ ਸਿਫਤਾਂ ਬਿਆਨ ਕਰ, ਆਪਣੇ ਰੱਬ ਦੀਆਂ ਨੇਮਤਾਂ ਦਾ ਤਜ਼ਕਰਾ ਕਰ, ਆਪਣੇ ਰੱਬ ਦੀਆਂ ਨੇਮਤਾਂ ਬਿਆਨ ਕਰ। ਯਾ ਅੱਲਾ ਤੇਰੀਆਂ ਕਿਹੜੀਆਂ ਨੇਮਤਾਂ ਬਿਆਨ ਕਰੇ, ਬਾਪ ਦੇ ਤੂੰ ਵੇਖਣ ਨਹੀਂ ਦਿੱਤਾ, ਮਾਂ ਛੋਟੀ ਉਮਰ ਦੇ ਅੰਦਰ ਫੌਤ ਕਰ ਦਿੱਤੀ, ਨਾਲ ਦਾ ਜੰਮਿਆ ਹੋਇਆ ਵੀਰ ਅਤਾ ਨਹੀਂ ਫਰਮਾਇਆ, ਨਾਲ ਦੀ ਜੰਮੀ ਹੋਈ ਅਮਸ਼ੀਰਾ ਨਹੀਂ ਅਤਾ ਫਰਮਾਈ। ਮੇਰੇ ਸਾਥੀ ਹੈ ਉਹ ਮੁਕੱਦਸ ਰਿਸ਼ਤੇ ਨੇ, ਉਹ ਮੁਹੱਬਤਾਂ ਵਾਲੇ ਪਿਆਰ ਵਾਲੇ ਰਿਸ਼ਤੇ ਨੇ, ਜਿਹਨੂੰ ਬੰਦਾ ਦੁਨੀਆ ਦੀ ਜ਼ਿੰਦਗੀ ਗੁਜ਼ਾਰਨੇ ਵਾਸਤੇ ਸਤੂਨ ਸਮਝਦਾ ਹੈ। ਮਾਂ ਬਾਪ ਰੱਬ ਦੀ ਬਹੁਤ ਬੜੀ ਨੇਮਤ ਨੇ, ਨਾਲ ਦੇ ਜੰਮੇ ਹੋਏ ਭਰਾ ਰੱਬ ਦੀ ਬਹੁਤ ਬੜੀ ਨੇਮਤ ਨੇ, ਨਾਲ ਦੀਆਂ ਜੰਮੀਆਂ ਭੈਣਾਂ ਰੱਬ ਦਾ ਬੜਾ ਇਨਾਮ ਹੈ। ਮੇਰੇ ਸਾਥੀਓ, ਇਹ ਉਹ ਰਿਸ਼ਤੇ ਨੇ ਜਿਹਨੂੰ ਦੁਨੀਆ ਦੀ ਜ਼ਿੰਦਗੀ ਗੁਜ਼ਾਰਨੇ ਵਾਸਤੇ ਬੰਦਾ ਸਤੂਨ ਸਮਝਦਾ। ਸਾਡੀ ਜਮਾਤ ਦੇ ਬੜੇ ਮੁਤਰਕ ਸਾਥੀ ਨੇ ਕਾਰੀ ਬਸ਼ੀਰ ਅਜ਼ੀਜ਼ੀ ਸਾਹਿਬ, ਉਹਨਾਂ ਨੇ ਦੋ ਤਿੰਨ ਲਫ਼ਜ਼ ਜੋੜੇ ਨੇ ਤੇ ਕਮਾਲ ਕਰਤੀ, ਫਰਮਾਉਂਦੇ ਨੇ ਬਹਿਣਾ ਡੈਮ ਦੁਆ ਦੇ ਲੋਕੋ, ਤੇ ਹੁੰਦੇ ਵੀਰ ਵੀਰਾਂ ਦੀਆਂ ਬਾਵਾਂ, ਬਾਪ ਸਿਰਾਂ ਦੇ ਤਾਜ ਅਜ਼ੀਜ਼ੀ, ਤੇ ਮਾਵਾਂ ਠੰਡੀਆਂ ਛਾਵਾਂ। ਇੱਥੇ ਕੁਝ ਵੀ ਨਹੀਂ, ਬਾਪ ਵੇਖਣ ਨਹੀਂ ਦਿੱਤਾ, ਮਾਂ ਛੋਟੀ ਉਮਰ 'ਚ ਫੌਤ ਕਰ ਦਿੱਤੀ, ਨਾਲ ਦਾ ਜੰਮਿਆ ਭਰਾ ਕੋਈ ਨਹੀਂ, ਨਾਲ ਦੀ ਜੰਮੀ ਅਮਸ਼ੀਰਾ ਕੋਈ ਨਹੀਂ, ਅਤੇ ਅੱਲਾ ਨਾਜ਼ ਨਾਲ ਫਰਮਾਉਂਦੇ ਨੇ ਅੰਮਾ ਬਿਨਿਮਤ ਰੱਬਿਕਾ ਫਹੱਦਿਸ, ਸੁਣਿਆ ਆਪਣੇ ਰੱਬ ਦੀਆਂ ਨੇਮਤਾਂ ਬਿਆਨ ਕਰ। ਮਲੂਮ ਹੁੰਦਾ ਕਿ ਇਹਨਾਂ ਨੇਮਤਾਂ ਨਾਲੋਂ ਵੀ ਕੋਈ ਅਨੋਖੀਆਂ, ਕੋਈ ਨਿਰਾਲੀਆਂ, ਕੋਈ ਅਜੀਬ ਨੇਮਤਾਂ ਅੱਲਾ ਨੇ ਆਪਣੇ ਸੋਹਣੇ ਮਹਿਬੂਬ ਨੂੰ ਅਤਾ ਫਰਮਾਈਆਂ ਨੇ। ਤਵੱਜੋ ਕਰੀ ਜਰਾ, ਫਰਮਾਇਆ ਵਾ ਅੰਮਾ ਬਿਨਿਮਤੀ ਰੱਬਿਕਾ ਫਹੱਦਿਸ, ਸੁਣਿਆ ਆਪਣੇ ਰੱਬ ਦੀਆਂ ਨੇਮਤਾਂ ਬਿਆਨ ਕਰ। ਯਾ ਅੱਲਾ ਕਿਹੜੀਆਂ ਨੇਮਤਾਂ ਬਿਆਨ ਕਰਾਂ, ਅੱਲਾ ਫਰਮਾਉਂਦੇ ਸੋਹਣਿਆ ਮੇਰੀਆਂ ਅਤਾਵਾਂ ਵੱਲ ਵੇਖ, ਮੇਰੀਆਂ ਰਹਿਮਤਾਂ ਵੱਲ ਵੇਖ, ਮੇਰੀਆਂ ਨੇਮਤਾਂ ਵੱਲ ਵੇਖ। ਤੇਰੇ ਤੋਂ ਪਹਿਲਾਂ ਮੇਰੇ ਬੜੇ ਨਬੀ ਆਏ, ਆਲਾ ਤੋਂ ਆਲਾ, ਚੜ੍ਹਦੇ ਤੋਂ ਚੜ੍ਹਦੇ, ਬੜ੍ਹਦੇ ਤੋਂ ਬੜ੍ਹਦੇ, ਪਰ ਜਿਹੜਾ ਵੀ ਆਇਆ, ਕੋਈ ਇੱਕ ਬਸਤੀ ਵੱਲ ਆਇਆ, ਕੋਈ ਇੱਕ ਸ਼ਹਿਰ ਵੱਲ ਆਇਆ,
کوئی ایک قبیلے والا آیا، کوئی سو والا آیا، کوئی ہزار والا آیا، کوئی لکھ والا آیا، کوئی دس لکھ والا آیا، پر سونیا جدوں تیریاں واریاں آئیاں اساں اے ساریاں حد بندیاں ہی توڑ دتیاں نے۔ سونیا تو ایک بستی وال نہیں، ایک شہر وال نہیں، سو وال نہیں، ہزار وال نہیں، لکھ وال نہیں، دس لکھ وال نہیں، اللہ دیاں رحمتاں بول دیاں نے۔ وما ارسلناک الا کافۃ للناس بشیرا ونذیرا۔ سونے اے ساریاں حد بندیاں توڑ دتیاں نے، ہن جتوں تک میری خدائی ہوئے گی سونیا اتوں تک تیری مصطفائی ہوئے گی، محبوبہ میری خدائی دی حد کوئی نہیں، سونیا تیری مصطفائی دی حد کوئی نہیں۔ ماں نے انج دا کوئی جمیا ہی نہیں، نہ قیامت دیاں دیواراں تک کوئی ماں انج دا جمے گی جڑا آمنہ دے سونے یتیم دی برابری کر سکدا ہوئے۔ ہما جہت ہر زاویے نال تنقیدی نگاہ نال ویکھ لوے، تعمیری نگاہ نال ویکھ لوے، میرے محبوب نو سر توں لے کے پیراں تک، میرے محبوب دی 63 سال دی زندگی، میرے محبوب دا پورا وجود، میرے محبوب دا چہرہ انور، ہر زاویے دے نال ویکھن والا ویکھ لوے، اللہ نے ہر زاویے نال ساری کائنات چ اونچا بنا دتا۔ ایک دن سرکار بیٹھے، فرمایا حسان یار مینوں میری نعت سنا۔ ساڈے کئی بابیاں نعت دا لفظ سن کے اونجی کھٹے پیڑے جہ ہون لگ جاندے نے۔ اوئے نبی دی نعت پڑھنا بھی ثواب، نبی دی نعت سننا بھی ثواب، نبی دی نعت لکھنا بھی ثواب۔ فرمایا حسان مینوں میری نعت سنا، آ میرے ممبر تے بیٹھ۔ سرکار سامنے چٹائی تے بیٹھے نے، حسان ممبر تے بیٹھے، تے شاعر بڑا حساس ہوندا، جدو شاعر دے تخیل دے پر کھل دے نا، یہ اپنے محبوب نو رب تو ہی ودا دندا۔ رانجا رانجا کر دی نی میں آپے رانجا ہوئی، تی دو رانجا آکھیو مینوں تے ہیر نہ آکھیو کوئی۔ یہ بابے بلے شاہ دی شاعری ہے، لیکن حسان انج دا شاعر نہیں، حسان دربار رسالت دا شاعر ہے۔ شیر حسان آکھدا نال تائید جبریل امین دی ہندی، المعید بے روح القدس۔ سر نیواں، تخیل دیاں پروازاں شروع نے، ذہن وچ خیال آیا سونے نبی دے حسن نوں 14ویں رات دے چن نال نہ مثال دواں۔ ضمیر نے آکھیا نہیں حسان یار حق دا نہیں ہوندا، بجلی دی لشکار نال، سورج دے چمکار نال، کہندا یار گل نہیں بندی۔ کہندا ماہ کنانی دے حسن نال تشبیہ دیواں، اوئے ماہ کنانی ورگے تے ہزاراں میرے محبوب دی گردے راہ چ لبدے نے، پلیو پلی نے سونے جگ اندر، پر کوئی سونے نہیں ساڈی جناب ورگے۔ پلیو پلی سونے نے جگ اندر، پر کوئی سونے نہیں ساڈی جناب ورگے، جہدے وچ پسینیاں رکھے گئے ہلے خوشبو عطر گلاب ورگے۔ چہرہ ماہ کنانی دا ویکھ کے تے بے شک بڈیاں انگلاں کٹ لئیاں، ایدی انگلی دا ویکھ ایک اشارہ سینہ چاک کر لین مہتاب ورگے۔ گل رلدی کوئی نہیں، جدو سر بلند کیتا فرمایا حسان بولدا نہیں، تخیل دے پٹ اٹھدے سر اچھا کیتا۔ حسان نے پھر سونے نبی دی نعت آکھی، سونے نبی دی نعت کہی۔ اگر اج بھی صاحب ذوق، محبت والا، پیار والا، شوق والا، ذوق والا، عقیدت والا اس نعت نو پڑھے تے ایمان تے بہار آ جاندی ہے۔ فرماندے نے احسن من کلم ترکت عین واجمل من کلم تل دن نساؤ خلقت مبرا من کل عیب کانک قد خلقت کما تشاؤ۔ کہن لگا سونیا تھوڑے حسن نو میں کیویں بیان کراں، تھوڑے نالوں سونا میری اکھ نے تکیا نہیں، سونیا میریاں اکھاں تکدیاں کتوں، تھوڑے ورگا سونا ماں نے جمیا ہی نہیں۔ خلقت مبرا من کل عیب
غریبن کان کا کادو خلق دا کمات جاؤ. جناب حسان دا ذوق, جناب حسان فرمانے سونے مینوں تے انج لگدا اے ساری کائنات نو رب نے اپنی مرضی نال بنایا, آسمان بنائے تے مرضی نال, چن تارے سجائے تے مرضی نال, پہاڑ ٹکائے تے مرضی نال, دریا بہائے تے مرضی نال, کائنات دا ذرہ ذرہ رب نے اپنی مرضی نال بنایا. پر سونے مینوں انج لگدا اے جدوں تواڈے بناون دیاں واریاں آئیاں اللہ نے تخلیق دی قلم نو روک دتا, نی کلمے ذرا رک جا, قلم دیاں چیخاں تے نکلیاں ہون گیاں کہ یا اللہ ہن تک تو کن آکھدا جا رہیاں, میں لکھدی جا رہیاں, بناؤندی جا رہیاں, مینوں کیوں روک دتا؟ فرمایا نی کلمے رک جا, ہن میرے محبوب دیاں واریاں نے, مینوں ذرا اپنے محبوب کولوں پوچھ لین دے, جویں میرے محبوب دے ذوق دیاں لطافتاں چان گیاں میں اپنے محبوب دے مکھڑے نوں اوویں تیار کر دیاں گا. سونیا مینوں تے لگدا کان کا کادو خلق دا کمات شاو, تسیں آکھ دے گئے عرشاں والا رب بناؤندا گیا, ہن محبت تے پیار نال دس جدوں چاہت سونے مصطفیٰ دی ہووے, تخلیق عرشاں والے رب دی ہووے, چاہت سونے نبی دی ہووے, تخلیق عرشاں والے رب دی ہووے, پھر کیوں نہ شاہکار بنے جناب محمد صلی اللہ علیہ وسلم. صحابی نے نعت آکھی تے اخیر کر دتی, تے اس نعت دا ترجمہ کو وہابی نے کیتا, انہیں بھی اخیر ہی کر دتی ہے. فرماندے نے انج آکھن نوں تے سب جگ سونا, پر میرے پیر جانا اوے کوئی ویخ کے جس دے نین نشیلے, اے خلقت کملی اوے ہوئی, آپ بھی سونا تے نام بھی سونا, آپ بھی سونا تے نام بھی سونا, سونا دل دے تار ہلاوے اوئے دشمن دے لب اوئے جفیاں پاون, جدو نام زبان تے آوے جے نہیں اعتبار تے کہے محمد. مولانا کرجاکھی رحمت اللہ علیہ فرماؤں گے بھائی جے میرے کہنے کوئی شک ہے نا, پھر ایک باری محبت نال, پیار نال, ذوق نال, شوق نال, عقیدت نال کہت سہی محمد صلی اللہ علیہ وسلم, ہونٹ انج بھج کے چمبڑ دے جے مقناطیس لگا ہوندا. اللہ اکبر, سونے نبی دا نام لئیے تے ہونٹ جفیاں پاؤن, سونے نبی دا پیغام من لئیے تے دل جفیاں پاؤن, سونے نبی دا نام لئیے تے ہونٹ ایک ہو جان, سونے نبی دا پیغام من لئیے تے دل ایک ہو جان. دعا کرو اللہ سانو بھی سارنو ایک کر دے وے. آپ لکھے دے مارے پجے پھری جانے اسی, گل کوئی نہیں اڈی اے رولے والی ایڈی گل کوئی نہیں, جی پلیکھے ٹرے پھردے ہیں. بابا ایک فوت ہو گیا, منڈا وہ جوان, تے باپ پتران دی شکل بڑی آپس میں ملے, بہت ہی قریب قریب شکل ملے, انجان بندہ پچھان نہیں سی کر سکتا. بابا فوت ہو گیا, اگے سارے کام قبیل دار دے بابے نے کرنے, غمی تے خوشی تے آنا جانا, سودا پتر ان لے کے آنا, بچے نو کوئی فکر نہیں. بابا فوت ہو گیا تے بچہ پریشان ہو گیا بھی سارا پہاڑ ایک ہوری میرے سر تے اڈ گیا, تے چپ لگ گئی سوچاں وچ پیا ہویا. سال گزر گیا, ایک دن شہر نو گیا برسین دا چری دا بی لین واسطے, گھر دے سودے لین واسطے, سودے تلا کے وہی پوڑ جی گٹری بن کے سر تے رکھی تے ٹریا آندا, ایویں نگاہ نیمی جی مٹی وچ کوئی شے انہوں چمکدی جی نظر آئی, انہیں پیر جا ماریا تھلے شیشے دا ڈک ٹکڑا نکلیا, انہیں شیشہ صاف صوف کیتا, جدو ویکھے نا اپنا چہرہ, وہ کہندا بلے بلے, کہندا بابا جی آ گئے.
ਬਾਪ ਦੀ ਸ਼ਕਲ ਆਈ ਨਾ ਜ਼ਿਹਨ ਚ ਤੇ ਵੀ ਬਾਬਾ ਹੀ ਆ ਗਿਆ ਵੀ ਸਾਲ ਗਿਆ ਫੌਤ ਨੂੰ ਕਹਿ ਦੋ ਆਦਾ ਬਾਬਾ ਜੀ ਆ ਗਿਆ ਸਾਫ ਕਰੇ ਜੇਬ 'ਚ ਸ਼ੀਸ਼ਾ ਪਾਇਆ ਬੜੀ ਜਲਦੀ ਘਰ ਪਹੁੰਚਿਆ ਸੌਦੇ ਘਰ ਵਾਲੀ ਨੂੰ ਫੜਾਏ ਤੇ ਉਹ ਸ਼ੀਸ਼ਾ ਕੱਢ ਕੇ ਅਲਮਾਰੀ 'ਚ ਰੱਖ ਦਿੱਤਾ ਆ ਕੇ ਹੁੱਕਾ 'ਤੇ ਬਹਿ ਗਿਆ ਦੋ ਸੂਟੇ ਮਾਰੇ ਉੱਠ ਕੇ ਜਾਵੇ ਅਲਮਾਰੀ ਖੋਲ੍ਹੇ ਅਤੇ ਵੇਖ ਕੇ ਹੱਸਦਾ ਬਾਹਰ ਨਿਕਲਿਆ ਮੱਝ ਨੂੰ ਪੱਠੇ ਸਿੱਟੇ ਟੋਕਰੀ ਦੀ ਫਿਰ ਜਾਵੇ ਅਲਮਾਰੀ ਖੋਲ੍ਹੇ ਅਤੇ ਹੱਸਦਾ ਬਾਹਰ ਨਿਕਲਿਆ ਰਾਤ ਨੂੰ ਆਪਣੀ ਬੇਗਮ ਨੂੰ ਕਹਿਣ ਲੱਗਿਆ ਵੀ ਅੱਲਾ ਦੀ ਬੰਦੀ ਹੈ ਮੈਂ ਫਲਾਣੇ ਕੇਕ ਕਿੱਲੇ 'ਚ ਸਵੇਰ ਨੂੰ ਹਲ ਜੋੜਨਾ ਅਤੇ ਟਾਈਮ ਨਾਲ ਰੋਟੀ ਲੈ ਕੇ ਆਈ ਉਹਨੇ ਆਖਿਆ ਔਂਤਰਿਆ ਸ਼ੁਕਰ ਆ ਤੇਰੇ ਮੂੰਹ 'ਤੇ ਵੀ ਹਾਸਾ ਆਇਆ ਸਾਲ ਹੋ ਗਿਆ ਅਤੇ ਮੈਂ ਤਾਂ ਰੋਟੀ ਬੜੀ ਜਲਦੀ ਲੈ ਕੇ ਆਵਾਂਗੀ ਹਾਲੀ ਹਲ ਵਾਹੁਣ ਚਲਾ ਗਿਆ ਅਤੇ ਬੀਬੀ ਲੱਗ ਗਈ ਰੋਟੀ ਪਕਾਉਣ ਇੱਕ ਰੋਟੀ ਲਾਹ ਲਈ ਇੱਕ ਤਵੇ 'ਤੇ ਪਾਈ ਅਤੇ ਇੱਕ ਦਾ ਪੇੜਾ ਘੜਦੀ ਆ ਫਿਰ ਅਚਾਨਕ ਜ਼ਿਹਨ ਵਿੱਚ ਖਿਆਲ ਆਇਆ ਵੀ ਸਾਲ ਹੋ ਗਿਆ ਕਦੇ ਔਂਤਰਾ ਹੱਸਿਆ ਨਹੀਂ ਸੀ ਇਹ ਕੱਲ੍ਹ ਦਾ ਬੜਾ ਹੱਸਦਾ ਅੰਦਰ ਜਾਂਦਾ ਤਾਕੀ ਖੋਲ੍ਹਦਾ ਹੱਸ ਕੇ ਬਾਹਰ ਨਿਕਲਦਾ ਪਤਾ ਤਾਂ ਕਰਾਂ ਤਾਕੀ ਵਿੱਚ ਹੈ ਕੀ ਇਹਨੇ ਪੇੜਾ ਉੱਥੇ ਰੱਖ ਦਿੱਤਾ ਅੰਦਰ ਗਈ ਤਾਕੀ ਖੋਲ੍ਹੀ ਇਹਨੂੰ ਸ਼ੀਸ਼ੇ ਵਿੱਚ ਆਪਣੀ ਸ਼ਕਲ ਨਜ਼ਰ ਆਈ ਕਹਿੰਦੀ ਅੱਛਾ ਵੇ ਤੇਰਾ ਕੱਖ ਨਾ ਰਵੇ ਆ ਦੂਈ ਸ਼ਾਦੀ ਕੀਤੀ ਹੈ ਤੂੰ ਹੁਣ ਰੋਟੀ ਲਿਆਉਂਦੀ ਮੇਰੀ ਜੁੱਤੀ ਇਹੋ ਹੀ ਲਿਆਏਗੀ ਰੋਟੀ ਉਹਨੇ ਆਪਣੇ ਬੱਚਾ ਚੁੱਕਿਆ ਕੁੜੀ ਚੁੱਕੀ ਆਪਣੇ ਪੇਕਿਆਂ ਦੇ ਘਰ ਅਤੇ ਜੇ ਸਹੁਰੇ ਨੇੜੇ ਹੋਣ ਨਾ ਦੁਆ ਕਰਿਆ ਕਰੋ ਸੁਰ ਚੰਗੀ ਹੋਵੇ ਨਹੀਂ ਘਰ ਉੱਜੜਨ ਲੱਗਿਆ ਦੇਰ ਨਹੀਂ ਲੱਗਦੀ ਕਿਹੜਾ ਰਕਸ਼ਾ ਮੰਗਾਉਣਾ ਜਾਂ ਗੱਡੀ ਮੰਗਾਉਣੀ ਬੱਚਾ ਚੁੱਕਿਆ ਗਲੀ ਬੁਲਾਈ ਅਤੇ ਪੇਕਿਆਂ ਦੇ ਘਰ ਜਦੋਂ ਘਰ ਗਈ ਮਾਂ ਬੜੀ ਪਰੇਸ਼ਾਨ ਕਹਿੰਦੀ ਪੁੱਤਰ ਜ਼ਿਮੀਂਦਾਰਾਂ ਦਾ ਮਰਨ ਦਾ ਵੇਲ ਨਹੀਂ ਕਣਕ ਦੀ ਬਿਜਾਈ ਦਾ ਮੌਸਮ ਆ ਅਤੇ ਤੂੰ ਕਿਹੜੇ ਵੇਲੇ ਆ ਗਈ ਕਹਿੰਦੀ ਮਾਂ ਮੈਂ ਨਹੀਂ ਉਸ ਘਰ ਜਾਣਾ ਉਹ ਪੁੱਤਰ ਹੋਇਆ ਕੀ ਕਹਿੰਦੇ ਮਾਂ ਉਹਨੇ ਸ਼ਾਦੀ ਕਰ ਲਈ ਦੂਈ ਕਹਿੰਦੀ ਕੋਈ ਅਕਲ ਦੀ ਗੱਲ ਕਰ ਜੇ ਸ਼ਾਦੀ ਕਰਦਾ ਮੁਹੱਲੇ ਨੂੰ ਪਤਾ ਲੱਗਦਾ ਬਰਾਦਰੀ ਨੂੰ ਸ਼ਰੀਕੇ ਨੂੰ ਆਂਢ ਗੁਆਂਢ ਨੂੰ ਪਤਾ ਲੱਗਦਾ ਕਹਿੰਦੀ ਨਾਲ ਮਾਂ ਦੇ ਮਾਂ ਉਹਨੇ ਸ਼ਾਦੀ ਕਰ ਲਈ ਦੂਈ ਬੀਬੀ ਸਿਆਣੀ ਸੀ ਉਹਨੇ ਕਿਹਾ ਚੰਗਾ ਚੱਲ ਚੁੱਕ ਆਪਣੀ ਬੱਚੀ ਨੂੰ ਚੱਲ ਆ ਮੇਰੇ ਨਾਲ ਮੈਨੂੰ ਵਿਖਾ ਕੇ ਨਾ ਸ਼ਾਦੀ ਕੀਤੀ ਦੋਵੇਂ ਮਾਵਾਂ ਤੀਆਂ ਵਾਪਸ ਆਈਆਂ ਜੋ ਅੰਦਰ ਦਾਖਲ ਹੋਈਆਂ ਨਾ ਅਤੇ ਸੌਕਣ ਦਾ ਡਰ ਬੜਾ ਹੁੰਦਾ ਹੁਣ ਬੁੜੀ ਉੱਚ ਵੀ ਨਹੀਂ ਬੋਲਦੀ ਕਹਿੰਦੀ ਪੁੱਤ ਕਿੱਥੇ ਆ ਜਿਹਦੇ ਨਾਲ ਸ਼ਾਦੀ ਕੀਤੀ ਉਹ ਕਹਿੰਦੀ ਮਾਂ ਤਾਕੀ ਖੋਲ੍ਹ ਕੇ ਵੇਖ ਤੱਕ ਉਹ ਬੁੜੀ ਗਈ ਉਹਨੇ ਤਾਕੀ ਖੋਲ੍ਹੀ ਜਾਂ ਉਹਨੇ ਤਾਕੀ ਖੋਲ੍ਹੀ ਤਾਕੀ ਜਿਹਨੂੰ ਆਪਣੀ ਸ਼ਕਲ ਨਜ਼ਰ ਆਈ ਕਹਿੰਦੇ ਜਾ ਵੇ ਤੇਰਾ ਕੱਖ ਨਾ ਰਵੇ ਜੇ ਮਰਨਾ ਸੀ ਕੋਈ ਚੱਜਦੀ ਮਰਦਾ ਤਾਂ ਮੇਰੇ ਨਾਲ ਵੀ ਬੁੜੀ ਆ ਆਉਂਦੇ ਨੇ ਸ਼ੀਸ਼ਾ ਵੇਂਹਦੇ ਨੇ ਰੁੱਸ ਰੁੱਕ ਕੇ ਭੱਜੀ ਜਾਂਦੇ ਨੇ ਸ਼ੀਸ਼ਾ ਪਲਟਾ ਕੇ ਕੋਈ ਨਹੀਂ ਵੇਂਹਦਾ ਓਏ ਬਰੇਲਵੀਓ ਦਿਓਬੰਦੀਓ ਭਾਬੀਓ ਸ਼ੀਸ਼ਾ ਪਲਟਾ ਕੇ ਵੇਖ ਲਓ ਸ਼ੀਸ਼ੇ ਦੇ ਪਿੱਛੇ ਕੋਈ ਸ਼ੈ ਨਹੀਂ ਆਪਣੇ ਆਪ ਨੂੰ ਵੇਹਦੇ ਨੇ ਲੜਦੇ ਭੱਜੀ ਜਾਂਦੇ ਨੇ ਵੇਹਦੇ ਨੇ ਲੜਦੇ ਲੜਕੇ ਭੱਜੀ ਜਾਂਦੇ ਨੇ ਅੱਲਾ ਦਾ ਵਾਸਤੇ ਜੇ ਲੜਾਈਆਂ ਬੰਦ ਕਰੋ ਸ਼ੀਸ਼ਾ ਪਲਟੋ ਸ਼ੀਸ਼ੇ ਦੇ ਪਿੱਛੇ ਕੋਈ ਸ਼ੈ ਨਹੀਂ ਜੇ ਸ਼ੀਸ਼ੇ ਦੇ ਪਿੱਛੇ ਵੇਖੋਗੇ ਜਾਂ ਰੱਬ ਨਜ਼ਰ ਆਏਗਾ ਜਾਂ ਰੱਬ ਦਾ ਰਸੂਲ ਨਜ਼ਰ ਆਏਗਾ ਪਲਟੋ ਵਾਪਸ ਇਹ ਭੁਲੇਖਿਆਂ ਨੇ ਮਾਰ ਲਈ ਦੁਨੀਆ ਖੁਦਾ ਦਾ ਨਾਂ ਭੁਲੇਖੇ ਕੱਢ ਦਿਓ ਇਹਨਾਂ ਭੁਲੇਖੇ ਸਾਨੂੰ ਲੈ ਕੇ ਬਹਿ ਗਏ ਸਾਡੇ ਉਮਤ ਮੁਹੰਮਦੀਆ ਦੀ ਕੁਵਤ ਨੂੰ ਤਾਕਤ ਨੂੰ ਤੋੜ ਕੇ ਰੱਖ ਦਿੱਤਾ ਕੁਝ ਨੇ ਅਨਾ ਪ੍ਰਸਤੀ ਨਾਲ ਤੋੜਿਆ ਕੁਝ ਨੇ ਫਿਰਕਾ ਪ੍ਰਸਤੀ ਨਾਲ ਤੋੜਿਆ ਕਿਸੇ ਨੇ ਦੌਲਤ ਪ੍ਰਸਤੀ ਨਾਲ ਤੋੜਿਆ ਕਿਸੇ ਨੇ ਜਾ ਪ੍ਰਸਤੀ ਦੀ ਖਾਤਰ ਤੋੜਿਆ ਕਿਸੇ ਨੇ ਕੁਰਸੀ ਦੀ ਖਾਤਰ ਤੋੜਿਆ ਅੱਲਾ ਦਾ ਵਾਸਤਾ ਜੇ ਸਾਰੇ ਲਾਲਚ ਛੱਡ ਦੋ ਅੱਲਾ ਨੇ ਤੈਨੂੰ ਸਭ ਤੋਂ ਉੱਚਾ ਸਭ ਤੋਂ ਸੁੱਚਾ ਸਭ ਤੋਂ ਸੋਹਣਾ ਸਭ ਤੋਂ ਆਲਾ ਸੋਹਣਾ ਨਬੀ ਅਤਾ ਫਰਮਾਇਆ ਅੱਲਾ ਦੇ ਕੁਰਾਨ ਦਾ ਐਲਾਨ ਸੁਣ ਅੱਲਾ ਨਾਜ਼ ਨਾਲ ਫਰਮਾਉਂਦੇ ਨੇ ਫਰਮਾਇਆ ਲਕਦ ਜਾਅਕੁਮ ਰਸੂਲੁਮ ਮਿਨ ਅਨਫੁਸਿਕੁਮ ਅਜ਼ੀਜ਼ੁਨ ਅਲੈਹਿ ਮਾ ਅਨਿਤੁਮ ਹਰੀਸੁਨ ਅਲੈਕੁਮ ਬਿਲ ਮੁਮਿਨੀਨਾ ਰਊਫੁਰ ਰਹੀਮ ਅੱਲਾ ਫਰਮਾਉਂਦੇ ਕਸਮੀਆਂ ਗੱਲ ਜੇ ਕਦ ਤੇ ਲਾਮ ਤਕੀਦ ਆ ਜਾਵੇ ਤੇ ਕਸਮ ਦਾ ਫਾਇਦਾ ਦਿੰਦਾ ਓਏ ਲੋਗੋ ਕਸਮੀਆਂ ਗੱਲ ਜੇ ਮੈਂ ਤੁਹਾਨੂੰ ਬੜੀਆਂ ਅਜ਼ਮਤਾਂ ਵਾਲਾ ਬੜੀਆਂ ਸ਼ਾਨਾਂ ਵਾਲਾ ਬੜੀਆਂ ਮੁਹੱਬਤਾਂ ਵਾਲਾ ਬੜੀਆਂ ਸ਼ਫਕਤਾਂ ਵਾਲਾ ਬੜੀਆਂ ਰਹਿਮਤਾਂ ਤੇ ਬੜੇ ਪਿਆਰਾਂ ਵਾਲਾ ਸੋਹਣਾ ਨਬੀ ਅਤਾ ਫਰਮਾਇਆ ਅਜ਼ੀਜ਼ੁਨ ਅਲੈਹਿ ਮਾ ਅਨਿਤੁਮ ਕੰਡਾ ਤੁਹਾਡੇ ਪੈਰ ਵਿੱਚ ਲੱਗਦਾ ਤਕਲੀਫ ਮੇਰਾ ਨਬੀ ਮਹਿਸੂਸ ਕਰਦਾ ਅਜ਼ੀਜ਼ੁਨ ਅਲੈਹਿ ਮਾ ਅਨਿਤੁਮ ਹਰੀਸੁਨ ਅਲੈਕੁਮ ਮੇਰਾ ਸੋਹਣਾ ਨਬੀ ਤੁਹਾਡੇ ਵਾਸਤੇ ਬੜਾ ਹਰੀਸ ਹੈ ਬਿਲ ਮੁਮਿਨੀਨਾ ਰਊਫ ਰਹੀਮ ਈਮਾਨ ਵਾਲਿਆਂ ਵਾਸਤੇ ਮੇਰਾ ਨਬੀ ਬੜਾ ਰਊਫ ਰਹੀਮ ਨਬੀ ਹੈ ਅੱਲਾ ਵਾਹਦਹੁ ਲਾ ਸ਼ਰੀਕ ਨੇ ਆਪਣੇ ਸੋਹਣੇ ਨਬੀ ਦੀ ਹਰੀਸ ਹੈ ਸਿਫਤ ਬਿਆਨ ਫਰਮਾਈ ਸਾਡੇ ਮੁਆਸ਼ਰੇ 'ਚ ਲਫ਼ਜ਼ ਚੰਗਾ ਨਹੀਂ ਸਮਝਿਆ ਜਾਂਦਾ ਫਰਮਾਇਆ ਹਰੀਸੁਨ ਅਲੈਕੁਮ ਮੇਰਾ ਨਬੀ ਤੁਹਾਡੇ ਵਾਸਤੇ ਬੜੀਆਂ ਹਿਰਸਾਂ ਰੱਖਦਾ ਯਾ ਅੱਲਾ ਕਾਦੀਆਂ ਹਿਰਸਾਂ ਫਰਮਾਇਆ ਮੇਰੇ ਨਬੀ ਦੇ ਦਿਲ ਦੀਆਂ ਤਾਂਗਾਂ ਏ ਨੇ ਇਹ ਅੱਲਾ ਦੀ ਮਖਲੂਕ ਜਹਨਮ ਦੀ ਅੱਗ ਤੋਂ ਬਚ ਕੇ ਤੇ ਜੰਨਤ ਵਿੱਚ ਚਲੀ ਜਾਏ
ਕਿੰਨੀਆਂ ਕੁ ਤਾਂਗਾਂ ਨੇ। ਅੱਲਾ ਦੇ ਸੋਹਣੇ ਨਬੀ ਆਪਣੇ ਸਾਥੀਆਂ ਦੇ ਨਾਲ ਬਾਹਰ ਨਿਕਲੇ, ਜੰਗਲ ਵਿੱਚੋਂ ਇੱਕ ਪਹਿਲਵਾਨ ਨਿਕਲਦਾ, ਇਹਦਾ ਨਾਂ ਰੁਕਾਨਾ ਬਿਨ ਯਜ਼ੀਦ। ਅੱਲਾ ਦੇ ਸੋਹਣੇ ਮਹਬੂਬ ਨੇ ਆਵਾਜ਼ ਮਾਰੀ, ਫਰਮਾਇਆ ਰੁਕਾਨਾ ਮੇਰੀ ਗੱਲ ਸੁਣ, ਕਿਆ ਤੈਨੂੰ ਮੇਰੀ ਗੱਲ ਸਮਝ ਨਹੀਂ ਆਈ? ਜਿਹੜਾ ਮੈਂ ਪੈਗਾਮ ਲੈ ਕੇ ਆਇਆ ਇਹਦਾ ਤੈਨੂੰ ਪਤਾ ਨਹੀਂ ਲੱਗਦਾ ਪਿਆ? ਅਸਮਾਨੀ ਕਿਤਾਬ ਦਾ, ਅਸਮਾਨੀ ਪੈਗਾਮ ਦੀ ਤੈਨੂੰ ਸਮਝ ਨਹੀਂ ਆ ਰਹੀ? ਅਤੇ ਰੁਕਾਨਾ ਪਹਿਲਵਾਨ ਆਦਮੀ, ਅਕਲ ਦਾ ਵੀ ਮੋਟਾ, ਜਿਸਮ ਦਾ ਵੀ ਮੋਟਾ ਅਤੇ ਗੱਲ ਦਾ ਵੀ ਮੋਟਾ। ਕਹਿਣ ਲੱਗਿਆ ਸੋਹਣਿਆ ਗੱਲ ਇਹ ਵੇ, ਅੱਜ ਫੈਸਲਾ ਕਰ ਲੈਂਦੇ ਹਾਂ, ਅੱਜ ਫੈਸਲਾ ਕਰਨੇ ਆ, ਗੱਲ ਹੀ ਮੁਕਾ ਦਿੰਦੇ ਹਾਂ। ਸਰਕਾਰ ਨੇ ਫਰਮਾਇਆ ਕਿਵੇਂ ਫੈਸਲਾ ਕਰਨਾ ਹੈ? ਕਹਿਣ ਲੱਗਿਆ ਸੋਹਣਿਆ ਮੇਰੇ ਨਾਲ ਕੁਸ਼ਤੀ ਲੜ ਲਓ, ਜੇ ਕੁਸ਼ਤੀ ਵਿੱਚ ਗਿਰਾ ਲਓਗੇ ਮੈਂ ਸਮਝਾਂਗਾ ਅੱਲਾ ਦੇ ਸੱਚੇ ਨਬੀ ਹੋ, ਜੇ ਕੁਸ਼ਤੀ ਵਿੱਚ ਨਾ ਗਿਰਾ ਸਕੇ ਮੈਂ ਸਮਝਾਂਗਾ ਤੁਸੀਂ ਅੱਲਾ ਦੇ ਸੱਚੇ ਨਬੀ ਨਹੀਂ। ਅੱਲਾ ਦੇ ਸੋਹਣੇ ਮਹਬੂਬ ਨੇ ਫਰਮਾਇਆ ਰੁਕਾਨਾ ਮੈਂ ਕੁਸ਼ਤੀਆਂ 'ਤੇ ਕਦੀ ਲੜੀਆਂ ਨਹੀਂ, ਮੈਂ ਖਾੜਿਆਂ ਵਿੱਚ ਤੇ ਕਦੀ ਨਹੀਂ ਗਿਆ, ਪਰ ਜੇ ਮੇਰੇ ਕੁਸ਼ਤੀ ਲੜਨੇ ਦੇ ਨਾਲ ਤੈਨੂੰ ਈਮਾਨ ਦੀ ਰੋਸ਼ਨੀ ਲੱਭਦੀ ਏ, ਆ ਮੈਂ ਤੇਰੇ ਨਾਲ ਕੁਸ਼ਤੀ ਲੜਨ ਵਾਸਤੇ ਵੀ ਤਿਆਰ ਹਾਂ। ਸਾਹਬਾ ਪਰੇਸ਼ਾਨ ਹੋ ਗਏ। ਰੁਕਾਨਾ ਮੱਕੇ ਦਾ, ਅਰਬ ਦਾ, ਜਜ਼ੀਰਤੁਲ ਅਰਬ ਦਾ ਨਾਮੀ ਗ੍ਰਾਮੀ ਪਹਿਲਵਾਨ, ਜਿਵੇਂ ਸਾਡਾ ਰੁਸਤਮੇ ਜ਼ਮਾਂ ਭੋਲੂ ਪਹਿਲਵਾਨ, ਇਵੇਂ ਰੁਕਾਨਾ ਬਿਨ ਯਜ਼ੀਦ ਅਰਬ ਦਾ ਨਾਮੀ ਗ੍ਰਾਮੀ ਪਹਿਲਵਾਨ, ਕਿਸੇ ਪਹਿਲਵਾਨ ਨੇ ਅੱਜ ਤੱਕ ਉਹਦੀ ਕੰਡ ਨਹੀਂ ਲਾਈ। ਸਾਹਬਾ ਪਰੇਸ਼ਾਨ ਹੋ ਗਏ। ਇਹ ਕੁਸ਼ਤੀ ਦੇ ਦਾਅ ਪੇਚ ਦਾ ਬੜਾ ਮਾਹਿਰ ਏ, ਬੜੀ ਤਾਕਤ ਵਾਲਾ ਹੈ, ਬੜਾ ਜਿਸਮ ਇਹਦਾ, ਅੱਲਾ ਦੇ ਸੋਹਣੇ ਨਬੀ ਦਾ ਦੁਬਲਾ ਪਤਲਾ ਜਿਸਮ, ਅੱਲਾ ਦੇ ਸੋਹਣੇ ਮਹਬੂਬ ਨੇ ਕਦੇ ਖਾੜਿਆਂ ਵਿੱਚ ਜਾ ਕੇ ਜ਼ੋਰ ਨਹੀਂ ਕੀਤਾ, ਪਰ ਸੋਹਣੇ ਨੇ ਫਰਮਾਇਆ ਰੁਕਾਨਾ ਜੇ ਇੰਝ ਤੈਨੂੰ ਈਮਾਨ ਲੱਭਦਾ ਤੇ ਫਿਰ ਇਵੇਂ ਹੀ ਸਹੀ, ਆ ਮੈਂ ਤੇਰੇ ਨਾਲ ਕੁਸ਼ਤੀ ਲੜਨ ਵਾਸਤੇ ਤਿਆਰ ਹਾਂ। ਰੁਕਾਨਾ ਨੇ ਆਪਣੇ ਕੱਪੜੇ ਉਤਾਰ ਦਿੱਤੇ, ਲੰਗੋਟ ਕੱਸ ਲਿਆ, ਖਾੜੇ ਦੇ ਅੰਦਰ ਦੌੜਿਆ ਫਿਰਦਾ, ਥਾਪੀਆਂ ਮਾਰਦਾ, ਕਦੇ ਐਸ ਕਿਨਾਰੇ 'ਤੇ ਕਦੇ ਐਸ ਕਿਨਾਰੇ 'ਤੇ। ਜਦੋਂ ਪਰਤ ਕੇ ਵੇਖਿਆ ਤਾਂ ਸਰਕਾਰ ਉਵੇਂ ਹੀ ਖੜੇ ਨੇ। ਰੁਕਾਨਾ ਹੈਰਾਨ ਹੋ ਕੇ ਕਹਿਣ ਲੱਗਿਆ ਸੋਹਣਿਆ ਤੁਸਾਂ ਲੰਗੋਟ ਨਹੀਂ ਕੱਸਿਆ? ਅੱਲਾ ਦੇ ਸੋਹਣੇ ਨਬੀ ਫਰਮਾ ਰੁਕਾਨਾ ਮੈਂ ਰੱਬ ਦਾ ਨਬੀ ਹਾਂ, ਅਤੇ ਰੱਬ ਦਾ ਨਬੀ ਨੰਗੇ ਜਿਸਮ ਨਾਲ ਮਜਮਿਆਂ ਵਿੱਚ ਨਹੀਂ ਆਉਂਦਾ। ਇਹਦੇ ਸਾਡੀਆਂ ਇਸਤਰਾਵਾਂ ਨੇ ਨਾ, ਜੇ ਗਲੋਂ ਲਾਲ ਵੇ ਤੇ ਅੱਧਾ ਵਲੀ, ਜੇ ਲੱਕੋ ਲਾਲ ਵੇ ਮਾਸ਼ਾਅੱਲਾ ਪੂਰਾ ਹੀ। ਅੱਲਾ ਦੇ ਸੋਹਣੇ ਨਬੀ ਨੇ ਫਰਮਾਇਆ ਨਬੀ ਨੰਗੇ ਜਿਸਮ ਨਾਲ ਮਜਮਿਆਂ 'ਚ ਨਹੀਂ ਆਉਂਦਾ, ਮੈਂ ਐਵੇਂ ਤੇਰੇ ਨਾਲ ਕੁਸ਼ਤੀ ਲੜਾਂਗਾ। ਰੁਕਾਨਾ ਥਾਪੀਆਂ ਮਾਰਦਾ ਸਰਕਾਰ ਦੇ ਸਾਹਮਣੇ ਆਇਆ, ਇੰਜ ਹੱਥ ਜੋੜੀ ਹੋਈ, ਦਸਤ ਪੰਜਾ ਹੋਇਆ। ਅੱਲਾ ਦੇ ਸੋਹਣੇ ਮਹਬੂਬ ਨੇ ਇੰਜ ਉਠਾਇਆ ਤੇ ਉਠਾ ਕੇ ਕੰਡ ਭਰਨੇ ਸੁੱਟਿਆ। ਜਿਤਨੀ ਜਲਦੀ ਗਿਰਿਆ ਉਨੀ ਜਲਦੀ ਖੜਾ ਹੋ ਕੇ ਹੈਰਾਨ ਪਰੇਸ਼ਾਨ ਸੱਜੇ ਖੱਬੇ ਵੇਂਦਾ ਪਿਆ। ਸਰਕਾਰ ਵਰਮਾ ਨੇ ਰੁਕਾਨਾ ਦੱਸ ਤਸੱਲੀ ਹੋਈ ਕਿ ਨਹੀਂ? ਕਹਿਣ ਗਿਆ ਸੋਹਣਿਆ ਅਸਲ ਗੱਲ ਇਹ ਵੇ, ਹਲੇ ਮੈਂ ਕੁਸ਼ਤੀ ਵਾਸਤੇ ਤਿਆਰ ਨਹੀਂ ਸਾਂ ਹੋਇਆ, ਇੱਕ ਵਾਰੀ ਕੁਸ਼ਤੀ ਹੋਰ ਲੜੋ। ਸੋਹਣੇ ਮਹਬੂਬ ਨੇ ਦੂਸਰੀ ਵਾਰੀ ਕੰਡ ਲਾ ਦਿੱਤੀ, ਇੰਝ ਹੱਥ ਬੰਨ ਲੈ ਗਏ, ਸੋਹਣਿਆ ਇੱਕ ਵਾਰੀ ਹੋਰ ਲੜੋ। ਮਨਸ਼ਾ ਸੀ ਵੀ ਚਲੋ ਕਦੇ ਤਾਂ ਮੇਰਾ ਦਾਅ ਲੱਗ ਜਾਏਗਾ, ਜੇ ਮੈਂ ਨਬੀ ਦਾ ਮਾੜਿਆ ਵੀ ਮੋਢਾ ਲਾ ਦਿੱਤਾ, ਇਹ ਜਿਤਨੇ ਜੱਜ ਖੜੇ ਨੇ ਇੱਥੇ ਰੈਫਰੀ, ਇਹਨਾਂ ਨੇ ਫੈਸਲਾ ਮੇਰੇ ਹੱਕ 'ਚ ਕਰਨਾ ਅਤੇ ਮੇਰੇ ਨਾਅਰੇ ਵੱਜਣ ਲੱਗ ਜਾਣਗੇ। ਕਹਿਣ ਗਿਆ ਸੋਹਣਿਆ ਇੱਕ ਵਾਰੀ ਕੁਸ਼ਤੀ ਹੋਰ ਲੜੋ। ਅੱਲਾ ਦੇ ਸੋਹਣੇ ਮਹਬੂਬ ਅਲੈਹਿ ਸਲਾਤੁ ਵਸਲਾਮ ਨੇ ਤੀਸਰੀ ਵਾਰੀ ਗਿਰਾ ਦਿੱਤਾ। ਅਲਾਮਾ ਇਬਨੇ ਹਜ਼ਰ ਅਸਕਲਾਨੀ ਰਹਿਮਤੁਲਾਹ ਅਲੈਹ ਸਾਹਿਬਾ 'ਚ ਲਿਖਦੇ ਨੇ, ਕਹਿਣ ਗਿਆ ਸੋਹਣਿਆ 100 ਬੱਕਰੀ ਦਿਆਂਗਾ, ਮੇਰੇ ਨਾਲ ਕੁਸ਼ਤੀ ਲੜ ਲਓ, ਅੱਜ ਫੈਸਲੇ ਹੋ ਜਾਣਗੇ। ਸਰਕਾਰ ਨੇ ਪਹਿਲੀ ਵਾਰੀ ਕੰਡ ਲਾ ਦਿੱਤੀ, ਕਹਿਣ ਲੱਗਿਆ ਸੋਹਣਿਆ 100 ਬੱਕਰੀ ਹੋਰ ਦਿਆਂਗਾ, ਇੱਕ ਵਾਰੀ ਕੁਸ਼ਤੀ ਲੜ ਲਓ। ਅੱਲਾ ਦੇ ਸੋਹਣੇ ਮਹਬੂਬ ਨੇ ਦੂਸਰੀ ਵਾਰੀ ਵੀ ਕੰਡ ਲਾ ਦਿੱਤੀ, ਇੰਜ ਹੱਥ ਬੰਨ ਕੇ ਖੜਾ ਹੋ ਗਿਆ। ਕਹਿਣ ਲੱਗਿਆ ਸੋਹਣਿਆ ਇੱਕ ਵਾਰੀ ਕੁਸ਼ਤੀ ਹੋਰ ਲੜੋ, 100 ਬੱਕਰੀ ਮੈਂ ਹੋਰ ਦਿਆਂਗਾ। ਅੱਲਾ ਦੇ ਸੋਹਣੇ ਮਹਬੂਬ ਨੇ ਤਬੱਸਮ ਫਰਮਾਇਆ, ਫਰਮਾਇਆ ਰੁਕਾਨਾ ਤੂੰ ਤੇ ਕਮਲੀਆਂ ਗੱਲਾਂ ਪਿਆ ਕਰਨਾ ਹੈ, ਮੈਨੂੰ ਅੱਲਾ ਦੀ ਕਸਮ ਹੈ ਮੈਨੂੰ ਬੱਕਰੀਆਂ ਦਾ ਕੋਈ ਲਾਲਚ ਨਹੀਂ, ਮੈਨੂੰ ਤੇ ਇੱਕੋ ਹੀ ਲਾਲਚ ਹੈ, ਆ ਤੇਰਾ ਸੋਹਣਾ ਵਜੂਦ, ਆ ਤੇਰਾ ਜਿਸਮ ਜਹੰਨਮ ਦੀ ਅੱਗ ਤੋਂ ਬਚ ਕੇ ਤੇ ਜੰਨਤ ਵਿੱਚ ਚਲਾ ਜਾਏ, ਮੇਰਾ ਰੱਬ ਤੈਨੂੰ ਈਮਾਨ ਦੀਆਂ ਰੋਸ਼ਨੀਆਂ ਦੇ ਦੇਵੇ। ਰੁਕਾਨਾ ਜੇ ਮੇਰੇ ਕੁਸ਼ਤੀਆਂ ਲੜਨੇ ਦੇ ਨਾਲ ਤੈਨੂੰ ਈਮਾਨ ਦੀਆਂ ਰੋਸ਼ਨੀਆਂ ਲੱਭਦੀਆਂ ਹਨ, ਆ ਮੈਂ ਤੇਰੇ ਨਾਲ 100 ਵਾਰੀ ਕੁਸ਼ਤੀ ਲੜਨ ਵਾਸਤੇ ਤਿਆਰ ਹਾਂ। ਸੋਹਣੇ ਮਹਬੂਬ ਨੇ ਤੀਸਰੀ ਵਾਰੀ ਉਠਾਇਆ, ਕੰਡ ਭਰਨੇ ਸੁੱਟਿਆ ਤੇ ਹੁਣ ਛੱਡਿਆ ਨਹੀਂ, ਸਰਕਾਰ ਸੀਨੇ ਤੇ ਬੈਠ ਗਏ। ਫਰਮਾਇਆ ਹੁਣ ਉਦੋਂ ਛੱਡਣਾ ਜਦੋਂ ਤਸੱਲੀਆਂ ਹੋ ਜਾਣਗੀਆਂ। ਸਰਕਾਰ ਫਰਮਾਇਆ ਰੁਕਾਨਾ ਹੁਣ ਦੱਸ
ਰੁਕਾਨਾ ਨੇ ਜਿਸਮ ਢਿੱਲਾ ਛੱਡ ਦਿੱਤਾ, ਅੱਖਾਂ 'ਚੋਂ ਪਾਣੀ ਡੁੱਬ ਡੁੱਬ ਆਇਆ। ਕਹਿਣ ਲੱਗਿਆ, ਸੋਹਣਿਆ ਅੱਲਾ ਦੀ ਸੋਹੇ ਤਸੱਲੀ ਤੇ ਮੇਰੀ ਪਹਿਲੀ ਵਾਰੀ ਹੋ ਗਈ ਸੀ। ਮੈਨੂੰ ਯਕੀਨ ਹੋ ਗਿਆ ਕਿ ਤਾਕਤ ਦੀ ਗੱਲ ਨਹੀਂ, ਇਹ ਜਿਸਮਾਨੀ ਤਾਕਤ ਨਹੀਂ, ਇਹ ਨਬੂਵਤ ਦੀ ਤਾਕਤ ਹੈ। ਜਿਸਮਾਨੀ ਤਾਕਤ ਵਾਲਿਆਂ ਨੇ ਅੱਜ ਤੱਕ ਮੇਰੀ ਕੰਡ ਨਹੀਂ ਲਾਈ। ਜੇ ਤੁਸੀਂ ਨਬੀ ਨਾ ਹੁੰਦੇ, ਤੁਹਾਡੀ ਜਿਸਮਾਨੀ ਤਾਕਤ ਨਾਲ ਮੇਰਾ ਕੱਖ ਵੀ ਨਹੀਂ ਸੀ ਵਿਗੜਨਾ। ਮੈਨੂੰ ਯਕੀਨ ਹੋ ਗਿਆ ਇਹ ਰੂਹਾਨੀ ਤਾਕਤ ਹੈ, ਇਹ ਨਬੂਵਤ ਦੀ ਤਾਕਤ ਹੈ। ਅੱਖਾਂ ਵਿੱਚ ਪਾਣੀ ਡੁੱਬ ਡੁੱਬ ਆਇਆ। ਰੁਕਾਨਾ ਫਿਰ ਇੰਨੀਆਂ ਕੁਸ਼ਤੀਆਂ ਕਿਉਂ ਲੜੀਆਂ ਨਹੀਂ? ਕਹਿੰਦਾ, ਸੋਹਣਿਆ ਮੈਂ ਪਾਪੀ ਗੁਨਾਹਗਾਰ ਬੰਦਾ, ਦਿਲ ਦੀਆਂ ਤਾਂਗਾਂ ਸਨ, ਮੇਰਾ ਜਿਸਮ ਨਬੀ ਦੇ ਜਿਸਮ ਦੇ ਨਾਲ ਲੱਗ ਜਾਏ। ਤੇ ਜਿਹਦਾ ਜਿਸਮ ਨਬੀ ਦੇ ਜਿਸਮ ਨਾਲ ਲੱਗ ਗਿਆ, ਇਮਾਨ ਦੀ ਹਾਲਤ ਨਾਲ ਜਿਹਦਾ ਜਿਸਮ ਨਬੀ ਦੇ ਜਿਸਮ ਨਾਲ ਲੱਗ ਗਿਆ, ਅੱਲਾ ਨੇ ਉਹਦੇ 'ਤੇ ਜਹੰਨਮ ਦੀ ਅੱਗ ਹਰਾਮ ਕਰ ਦਿੱਤੀ ਹੈ। ਥੱਲੇ ਪਿਆ ਚੀਕਾਂ ਮਾਰਦਾ, ਅਸ਼ਹਦੁ ਅੱਲਾ ਇਲਾਹਾ ਇਲੱਲਾ ਵਾ ਅਸ਼ਹਦੁ ਅੰਨਾ ਮੁਹੰਮਦ ਰਸੂਲੁੱਲਾ। ਉਹਨੂੰ ਸ਼ਾਨ ਯਾਸੀਨ ਦੀ ਓਏ ਪੱਗਦਾ ਏ, ਉਹ ਤੇ ਮੁਰਸ਼ਦ ਸਾਰੇ ਜਗਦਾ ਏ। ਇੱਕ ਕਿਸ਼ਤੀ ਦਾ ਜ਼ਾਮਿਨ, ਇੱਕ ਪਾਸੇ ਸਾਰੇ ਜੱਗ ਦਾ ਮੁਹਾਣਾ, ਇੱਕ ਪਾਸੇ ਉਹਦੀ ਜੱਗੀ ਦੁੰਮਾਂ ਪਈਆਂ ਨੀ। ਸੁਣ ਕੇ ਕਲਮਾ ਪੜਿਆ ਕਈਆਂ ਨੀ, ਕੋਈ ਉਮਤ ਦੇ ਹੱਕ ਵਿੱਚ ਬਦਦੁਆ ਕਰਦਾ, ਕੋਈ ਉਮਤ ਦੇ ਹੱਕ ਵਿੱਚ ਬਦਦੁਆ ਕਰਦਾ। ਇੱਥੇ ਸੀਨੇ ਨਾਲ ਲਾਉਣਾ ਇੱਕ ਪਾਸੇ ਮਖਲੂਕ ਖੁਦਾ ਦੀ, ਇੱਕ ਪਾਸੇ ਮਹਬੂਬ ਰਬਾਣਾ, ਇੱਕ ਪਾਸੇ ਸਾਰੇ ਜੱਗ ਦੀ ਧਰਤੀ, ਇੱਕ ਪਾਸੇ ਮੇਰਾ ਅਰਬ ਸੁਹਾਣਾ, ਇੱਕ ਪਾਸੇ। ਬਾਅਦ ਰਵਾਇਤ ਜਾਂਦਾ ਵੀ ਉਸ ਵਕਤ ਇਮਾਨ ਨਹੀਂ ਲਿਆਇਆ, ਇਮਾਨ ਦਿਲ ਵਿੱਚ ਘਰ ਕਰ ਗਿਆ ਜਦੋਂ ਮੱਕਾ ਫਤਹ ਹੋਇਆ, ਉਦੋਂ ਐਲਾਨ ਕੀਤਾ ਇਮਾਨ ਦਾ। ਵਾਹ ਮੇਰੇ ਅੱਲਾਹ, ਏਡੀਆਂ ਮੁਹੱਬਤਾਂ ਵਾਲਾ ਸੋਹਣਾ ਨਬੀ ਸਾਨੂੰ ਅਤਾ ਫਰਮਾਇਆ। ਇਮਾਮ ਉਲੰਬੀਆ ਜਨਾਬ ਮੁਹੰਮਦ ਰਸੂਲੁੱਲਾ ਫਰਮਾਇਆ, ਹਰੀ ਸੁਨ ਅਲੈਕੁਮ, ਹਰੀ ਸੁਨ ਅਲੈਕੁਮ ਬਿਲ ਮੁਮਿਨੀਨਾ ਰਊਫੁਰ ਰਹੀਮ। ਮੇਰਾ ਨਬੀ ਇਮਾਨ ਵਾਲਿਆਂ ਵਾਸਤੇ ਬੜਾ ਰਊਫੁਰ ਰਹੀਮ ਨਬੀ। ਕਿੰਨਾ ਕੁ ਰਊਫੁਰ ਰਹੀਮ ਨਬੀ! ਇੱਕ ਬੰਦਾ ਬਾਹਰੋਂ ਆਇਆ, ਆ ਕੇ ਤੇ ਅੱਲਾਹ ਦੇ ਸੋਹਣੇ ਮਹਬੂਬ ਸੱਲੱਲਾਹੁ ਅਲੈਹਿ ਵਸੱਲਮ ਨੂੰ ਸਲਾਮ ਅਰਜ਼ ਕਰਦਾ। ਸਰਕਾਰ ਨੇ ਸਲਾਮ ਦਾ ਜਵਾਬ ਦਿੱਤਾ। ਜਦੋਂ ਸੋਹਣੇ ਪੀਰ ਨੇ ਵੇਖਿਆ ਮੁਰੀਦ ਪਰੇਸ਼ਾਨ ਹੈ, ਸਰਕਾਰ ਫਰਮਾਉਂਦੇ, ਸਾਥੀਆ ਕੁਝ ਪਰੇਸ਼ਾਨ ਲੱਗਣਾ ਹੈ। ਕਹਿਣ ਲੱਗਿਆ, ਸੋਹਣਿਆ ਮੈਂ ਬੜਾ ਪਰੇਸ਼ਾਨ ਹਾਂ। ਸਰਕਾਰ ਫਰਮਾਉਂਦੇ ਨੇ, ਕੀ ਗੱਲ ਬਣੀ? ਕਹਿਣ ਲੱਗਿਆ, ਸੋਹਣਿਆ ਅੱਜ ਮੇਰੇ ਕੋਲੋਂ ਇੱਕ ਗੁਨਾਹ ਹੋ ਗਿਆ ਹੈ, ਇੱਕ ਗੁਨਾਹ ਹੋ ਗਿਆ ਤੇ ਮੈਂ ਡਰਦਾ ਫਿਰਦਾ, ਮੇਰਾ ਰੱਬ ਮੇਰੇ ਨਾਲ ਕੀ ਕਰੇਗਾ? ਸੋਹਣਿਆ ਮੈਂ ਤੁਹਾਡੇ ਕੋਲ ਆਇਆ, ਇੱਕ ਗੁਨਾਹ ਕਰ ਬੈਠਾ। ਮੈਂ ਆਖਿਆ, ਯਾਰ ਬੜਾ ਹੀ ਬੁਜ਼ਦਿਲ ਬੰਦਾ ਸੀ, ਇੱਕ ਗੁਨਾਹ ਕਰਕੇ ਇੰਨਾ ਡਰਿਆ ਫਿਰਦਾ, ਤੇ ਸਾਡੇ ਹੌਸਲੇ ਵੇਖ, ਸਵੇਰ ਤੋਂ ਲੈ ਕੇ ਸ਼ਾਮ ਤੱਕ ਥੋਕ ਦੇ ਹਿਸਾਬ ਨਾਲ ਚੱਲਨੇ ਆ, ਸਾਨੂੰ ਨਹੀਂ ਕਦੇ ਡਰ ਆਇਆ। ਸੋਹਣੇ ਨਬੀ ਦੇ ਮੰਨਣ ਵਾਲਾ ਬੰਦਾ ਨੇਕੀ ਕਰਨ ਵਾਸਤੇ ਬੜਾ ਦਲੇਰ ਹੁੰਦਾ, ਬੁਰਾਈ ਕਰਨ ਵਾਸਤੇ ਬੜਾ ਬੁਜ਼ਦਿਲ ਹੁੰਦਾ। ਬੁਰਾਈ ਕਰੇ ਤੇ ਚੀਖਾਂ ਨਿਕਲ ਜਾਂਦੀਆਂ, ਨੇਕੀ ਵਾਸਤੇ ਗਰਦਨ ਵੀ ਲੈ ਜਾ ਜਾਂਦਾ। ਫੁਜ਼ ਤੋਂ ਬੇ ਰੱਬਿਲ ਕਾਬਾ। ਅੱਲਾ ਦੇ ਸੋਹਣੇ ਮਹਬੂਬ ਨੇ ਫਰਮਾਇਆ, ਗੁਨਾਹ ਕੀ ਕਰ ਬੈਠਾ? ਕਹਿਣ ਲੱਗਿਆ, ਸੋਹਣਿਆ ਅੱਜ ਮੈਂ ਆਪਣਾ ਰੋਜ਼ਾ ਤੋੜ ਬੈਠਾ। ਅੱਲਾ ਦੇ ਸੋਹਣੇ ਮਹਬੂਬ ਨੇ ਫਰਮਾਇਆ, ਪਰੇਸ਼ਾਨ ਨਾ ਹੋ, ਇੰਜ ਕਰ, ਇੱਕ ਗੁਲਾਮ ਲੈ ਕੇ ਆਜ਼ਾਦ ਕਰ ਦੇ। ਕਹਿਣ ਲੱਗਿਆ, ਸੋਹਣਿਆ ਇੰਨੇ ਜੋਗਾ ਨਹੀਂ। ਫਰਮਾਇਆ, ਫਿਰ ਇੰਜ ਕਰ, 60 ਬੰਦਿਆਂ ਨੂੰ ਰੋਟੀ ਖਿਲਾ ਦੇ। ਕਹਿਣ ਲੱਗਿਆ, ਸੋਹਣਿਆ ਮੈਂ ਇੰਨੇ ਜੋਗਾ ਵੀ ਨਹੀਂ। ਸਰਕਾਰ ਨੇ ਫਰਮਾਇਆ, ਫਿਰ ਇੰਜ ਕਰ, 2 ਮਹੀਨੇ ਦੇ ਲਗਾਤਾਰ ਰੋਜ਼ੇ ਰੱਖ ਲਾ। ਕਹਿਣ ਲੱਗਿਆ, ਸੋਹਣਿਆ 2 ਮਹੀਨੇ ਦਾ ਤਾਂ ਸਬਰ ਬੜਾ ਲੰਬਾ, ਮੈਂ ਤਾਂ 1 ਦਿਨ ਨਹੀਂ ਟਪਾ ਸਕਿਆ। ਅੱਲਾ ਦੇ ਮਹਬੂਬ ਨੇ ਫਰਮਾਇਆ, ਇੱਥੇ ਬਹਿ ਜਾ, ਅਰਸ਼ਾਂ ਵਾਲਾ ਰੱਬ ਤੇਰੇ ਕਫਾਰੇ ਦਾ ਬੰਦੋਬਸਤ ਕਰ ਦੇਗਾ। ਬਿਲ ਮੁਮਿਨੀਨਾ ਰਊਫ ਰਹੀਮ। ਇੰਨੀਆਂ ਮੁਹੱਬਤਾਂ ਵਾਲਾ ਇਹੋ ਜਿਹਾ ਬੰਦਾ ਸਾਡੇ ਵਰਗੇ ਮੌਲਵੀ ਦੇ ਢਾਹ ਚੜਿਆ, ਉਹਨੂੰ ਪਤਾ ਲੱਗ ਜਾਂਦਾ, ਓਏ ਤੂੰ ਗੁਲਾਮ ਆਜ਼ਾਦ ਨਹੀਂ ਕਰਾ ਸਕਦਾ, 60 ਬੰਦੇ ਰੋਟੀ ਖਿਲਾ ਨਹੀਂ ਸਕਦਾ, 2 ਮਿੰਟ ਰੋਜ਼ ਰੱਖ ਨਹੀਂ ਸਕਦਾ, ਫਾਹ ਜ਼ਰੂਰ ਲੈਣਾ ਸੀ ਤੂੰ। ਲੇਕਿਨ ਸੋਹਣੇ ਨਬੀ ਨੇ ਕੋਈ ਗਾਲ ਨਹੀਂ, ਕੋਈ ਮੰਦਾ ਨਹੀਂ, ਕੋਈ ਝਿੜਕੀ ਨਹੀਂ, ਪਰ ਮੈਂ ਬੈਠ, ਅੱਲਾ ਬੰਦੋਬਸਤ ਕਰੇ। ਥੋੜ੍ਹੀ ਜਿਹੀ ਦੇਰ ਗੁਜ਼ਰੀ ਤੇ ਖਜੂਰਾਂ ਦੀ ਇੱਕ ਟੋਕਰੀ ਆ ਗਈ, ਸਦਕੇ ਦੀਆਂ ਖਜੂਰਾਂ ਦਾ ਟੋਕਰਾ ਆਇਆ। ਅੱਲਾ ਦੇ ਸੋਹਣੇ ਮਹਬੂਬ ਨੇ ਫਰਮਾਇਆ, ਰੋਜ਼ਾ ਤੋੜਨ ਵਾਲਾ ਕਿੱਧਰ ਗਿਆ?
ਇਹਨੇ ਛਾਲ ਮਾਰੀ ਸੋਹਣੇ ਮਹਿਬੂਬ ਦੇ ਸਾਹਮਣੇ ਆ ਗਿਆ। ਸਰਕਾਰ ਫਰਮਾਉਂਦੇ ਸਾਥੀਆ ਅੱਲਾ ਨੇ ਬੰਦੋਬਸਤ ਕਰ ਦਿੱਤਾ ਈ, ਆ ਖਜੂਰਾਂ ਦਾ ਟੋਕਰਾ ਚੁੱਕ ਲਾ, ਜਾ ਕੇ ਮਦੀਨੇ ਦੇ ਮਸਕੀਨਾਂ 'ਤੇ ਤਕਸੀਮ ਕਰ ਦੇ, ਇਹ ਮਸਕੀਨ ਖਜੂਰਾਂ ਖਾਣਗੇ, ਅੱਲਾ ਤੇਰੇ ਰੋਜ਼ੇ ਦਾ ਕਫਾਰਾ ਕਬੂਲ ਕਰ ਲਏਗਾ। ਇਹਨੇ ਖਜੂਰਾਂ ਦਾ ਟੋਕਰਾ ਚੁੱਕਿਆ ਅਤੇ ਗੋਡਿਆਂ 'ਤੇ ਰੱਖ ਕੇ ਬਹਿ ਗਿਆ। ਸਰਕਾਰ ਗੱਲਾਂ ਵਿੱਚ ਮਸਰੂਫ ਹੋ ਗਿਆ, ਜਦੋਂ ਪਰਤ ਕੇ ਵੇਖਿਆ ਤਾਂ ਉਵੇਂ ਬੈਠਾ। ਸਰਕਾਰ ਫਰਮਾਉਂਦੇ ਭਾਰਾ ਬਹੁਤਾ ਹੈ ਮੈਂ ਚੁਕਵਾ ਦਿੰਦਾ। ਕਹਿਣ ਲੱਗਿਆ ਸੋਹਣਿਆ ਇੰਨਾ ਭਾਰਾ ਤਾਂ ਕੋਈ ਨਹੀਂ। ਸਰਕਾਰ ਫਰਮਾਉਂਦੇ ਵਿੱਚ ਚੁੱਕਦਾ ਕਿਉਂ ਨਹੀਂ? ਇਹਦੀਆਂ ਅੱਖਾਂ ਵਿੱਚ ਆਂਸੂ ਤ੍ਰਿਪ ਤ੍ਰਿਪ ਡਿੱਗਣ ਲੱਗ ਗਏ। ਕਹਿਣ ਲੱਗੇ ਸੋਹਣਿਆ ਮੈਨੂੰ ਉਸ ਅੱਲਾ ਦੀ ਕਸਮ ਹੈ ਜਿਹਨੇ ਤੁਹਾਨੂੰ ਸੱਚਾ ਨਬੀ ਬਣਾ ਕੇ ਮਬੂਸ ਫਰਮਾਇਆ, ਪੂਰੇ ਮਦੀਨੇ ਦੀ ਬਸਤੀ ਦੇ ਅੰਦਰ ਮੇਰੇ ਘਰ ਨਾਲੋਂ ਗਰੀਬ ਘਰ ਕੋਈ ਨਹੀਂ। ਅੱਲਾ ਦੇ ਸੋਹਣੇ ਮਹਿਬੂਬ ਨੇ ਤਬੱਸਮ ਫਰਮਾਇਆ, ਫਰਮਾਇਆ ਜਾ ਪਰਵਾਨਿਆ ਖਜੂਰਾਂ ਦਾ ਟੋਕਰਾ ਚੁੱਕ ਲਾ, ਜਾ ਕੇ ਆਪਣੇ ਬੱਚਿਆਂ ਨੂੰ ਖਿਲਾ ਦੇ, ਤੇਰੇ ਬੱਚੇ ਖਜੂਰਾਂ ਖਾਣਗੇ, ਅਰਸ਼ਾਂ ਵਾਲਾ ਰੱਬ ਤੇਰੇ ਰੋਜ਼ੇ ਦਾ ਕਫਾਰਾ ਕਬੂਲ ਕਰ ਲਏਗਾ। ਬਿਲ ਮੋਮਿਨੀਨਾ ਰਾਊਫ ਰਹੀਮ। ਅੱਲਾ ਦੇ ਸੋਹਣੇ ਨਬੀ ਦਾ ਪਰਵਾਨਾ। ਸੌਖੀਆਂ ਸੌਖੀਆਂ ਗੱਲਾਂ ਦੀ ਹੁਣ ਲੈਣ ਲੱਗ ਗਈ ਤੇ ਟਾਈਮ ਥੋੜਾ, ਗੱਡੀ ਲੈਣ 'ਤੇ ਜਿਹੜੀ ਬੜੀਆਂ ਸੌਖੀਆਂ ਸੀ ਗੱਲਾਂ, ਮਾਸ਼ਾਅੱਲਾ ਬੜੀਆਂ ਈਮਾਨ ਅਫਰੋਜ਼। ਅੱਲਾ ਦੇ ਸੋਹਣੇ ਨਬੀ ਦਾ ਪਰਵਾਨਾ, ਇਸਦਾ ਨਾਂ ਅਬੂ ਹੁਰੈਰਾ ਰਜ਼ੀ ਅੱਲਾਹ ਤਾਲਾ ਨੂੰ ਸਨ 6 ਹਿਜਰੀ ਵਿੱਚ ਮੁਸਲਮਾਨ ਹੋਇਆ, ਕਬੀਲਾ ਦੌਸਣੇ ਦਾ ਤਲਕ ਹੈ। ਸੋਹਣੇ ਨਬੀ ਦੀ ਜ਼ਿੰਦਗੀ ਦੇ ਸਿਰਫ 4 ਸਾਲ ਇਹਨੂੰ ਮਿਲੇ ਅਤੇ ਇਹ ਬੰਦਾ ਇੰਨਾ ਮੁਹੱਬਤਾਂ ਵਾਲਾ, ਇੰਨੇ ਪਿਆਰਾਂ ਵਾਲਾ, ਸੋਹਣੇ ਨਬੀ ਦੇ ਨਾਲ ਇੰਨੀਆਂ ਮੁਹੱਬਤਾਂ ਕਰਨ ਵਾਲਾ, ਸਾਰੀ ਜ਼ਿੰਦਗੀ ਨਬੀ ਵਾਸਤੇ ਵਕਫ ਕਰ ਦਿੱਤੀ। ਕੋਈ ਕਾਰੋਬਾਰ ਨਹੀਂ, ਤਜਾਰਤ ਨਹੀਂ, ਜ਼ਰਾਤ ਨਹੀਂ, ਕੁਝ ਵੀ ਨਹੀਂ, ਅੱਲਾ ਦੇ ਮਹਿਬੂਬ ਦੇ ਮਦਰਸੇ ਵਿੱਚ ਦਾਖਲ ਹੋ ਗਿਆ ਹੈ। ਸਾਰਾ ਦਿਨ ਸਾ ਅੱਲਾ ਦੇ ਮਹਿਬੂਬ ਦੇ ਕੋਲ, ਤਮਾਮ ਸਹਾਬਾ ਦੇ ਨਾਲੋਂ ਜ਼ਿਆਦਾ ਰਵਾਇਤ ਜਨਾਬ ਅਬੂ ਹੁਰੈਰਾ ਦੀਆਂ ਨੇ। ਅਬੂ ਹੁਰੈਰਾ ਫਰਮਾਉਂਦੇ ਨੇ ਕਦੇ ਕਦੇ ਫਾਕੇ ਵੀ ਆ ਜਾਣੇ ਅਤੇ ਮੈਂ ਭੁੱਖ ਦੇ ਨਾਲ ਮਿੰਬਰੇ ਰਸੂਲ ਕੋਲ ਲੇਟਿਆ ਹੋਣਾ ਅਤੇ ਲੋਕ ਮੈਨੂੰ ਲਤਾੜ ਕੇ ਲੰਘਦੇ, ਆਉਂਦੇ ਸਨ, ਇਹਨੂੰ ਜਨੂਨ ਹੋ ਗਿਆ। ਫਰਮਾਉਂਦੇ ਨੇ ਅੱਲਾ ਦੀ ਕਸਮ ਹੈ ਮੈਨੂੰ ਜਨੂਨ ਨਹੀਂ ਸੀ, ਅੱਲਾ ਦੀ ਕਸਮ ਹੈ ਮੈਨੂੰ ਜਨੂਨ ਨਹੀਂ ਸੀ, ਭੁੱਖ ਨਾਲ ਮੇਰਾ ਹਾਲ ਮੰਦਾ ਹੋ ਜਾਂਦਾ ਸੀ ਅਤੇ ਲੋਕ ਮੈਨੂੰ ਲਤਾੜ ਕੇ ਲੰਘਦੇ ਸਨ। ਫਰਮਾਉਂਦੇ ਨੇ ਇੱਕ ਦਿਨ ਐਸਾ ਇਤਫਾਕ ਹੋਇਆ, ਇੱਕ ਦਿਨ ਗੁਜ਼ਰ ਗਿਆ ਖਾਣ ਵਾਸਤੇ ਕੁਝ ਨਾ ਲੱਭਿਆ, ਦੂਸਰਾ ਦਿਨ ਗੁਜ਼ਰਿਆ ਅਤੇ ਕੁਝ ਨਾ ਲੱਭਿਆ, ਮੇਰੀ ਬਸ ਹੋ ਗਈ, ਅੱਖਾਂ ਡਿੱਗੀਆਂ ਪਈਆਂ ਨੇ, ਹੋਂਟਾਂ 'ਤੇ ਚਿਪੜੀਆਂ ਜੰਮ ਗਈਆਂ, ਪਰ ਕਿਸੇ ਦੇ ਸਾਹਮਣੇ ਸਵਾਲ ਨਹੀਂ ਕਰਨਾ। ਇਹ ਨਬੀ ਦਾ ਤਰਬੀਅਤ ਯਾਫਤਾ ਇਨਸਾਨ ਹੈ, ਕਿਉਂਕਿ ਸੋਹਣੇ ਨਬੀ ਦੀ ਤਾਲੀਮ ਹੈ ਉੱਪਰਲਾ ਹੱਥ ਥੱਲੇ ਵਾਲੇ ਹੱਥ ਨਾਲੋਂ ਚੰਗਾ, ਲੈਣ ਵਾਲਾ ਜਿਹੜਾ ਉਹ ਦੇਣ ਵਾਲੇ ਨਾਲੋਂ ਚੰਗਾ, ਦੇਣ ਵਾਲਾ ਲੈਣ ਵਾਲੇ ਨਾਲੋਂ ਚੰਗਾ, ਇਹ ਸੋਹਣੇ ਨਬੀ ਦੀ ਤਰਬੀਅਤ ਆ। ਅਫਰੀਨ ਆ ਉਸ ਬੰਦੇ ਦੇ 2 ਦਿਨ ਖਾਣ ਵਾਸਤੇ ਕੁਝ ਨਹੀਂ ਮੰਗਿਆ ਅਤੇ ਕਿਸੇ ਕੋਲੋਂ ਕੁਝ ਵੀ ਨਹੀਂ ਮੰਗਦਾ। ਸਾਨੂੰ ਜੇ ਇੱਕ ਡੰਗ ਲੇਟ ਹੋ ਜਾਵੇ ਨਾ ਰੋਟੀ, 2 ਦਿਨ ਤਾਂ ਬਹੁਤ ਹੀ ਗੱਲ, ਇੱਕ ਡੰਗ ਅਸੀਂ ਕਦੋਂ ਸਪੀਕਰ ਖੋਲ ਲੈਣੇ ਸੀ। ਹਜ਼ਰਾਤ, ਜੈਸਾ ਕਿ ਆਪਕੋ ਮਾਲੂਮ ਹੈ, ਅੱਜ ਜੁਮੇਰਾਤ ਸ਼ਰੀਫ ਹੈ, ਲਿਹਾਜ਼ਾ ਸਾਡਾ ਬੰਦੋਬਸਤ ਕੀਤਾ ਜਾਏ, ਲੇਕਿਨ ਸੋਹਣੇ ਨਬੀ ਦਾ ਪਰਵਾਨਾ 'ਚ ਨਹੀਂ ਆਉਂਦਾ, ਮੰਗਣਾ ਨਹੀਂ ਕਿਸੇ ਕੋਲੋਂ, ਸਵਾਲ ਨਹੀਂ ਕਰਨਾ। ਹੁਣ ਮੰਗਣਾ ਵੀ ਨਹੀਂ, ਸਵਾਲ ਵੀ ਨਹੀਂ ਕਰਨਾ ਤਾਂ ਕਿਸੇ ਨੂੰ ਕੀ ਪਤਾ ਲੱਗੇ? ਕਹਿੰਦੇ ਮੈਂ ਦਿਲ ਨਾਲ ਗਵੇੜ ਕੀਤਾ, ਬਾਹਰ ਮਸਜਿਦ ਦੇ ਦਰਵਾਜ਼ੇ 'ਤੇ ਖੜਾ ਹੋ ਜਾਂਦਾ, ਕੋਈ ਸਾਥੀ ਆਏਗਾ ਉਹਦੇ ਕੋਲੋਂ ਮਸਲਾ ਪੁੱਛਾਂਗਾ, ਸ਼ਾਇਦ ਉਹਨੂੰ ਮੇਰੇ ਮਸਲੇ ਦਾ ਪਤਾ ਲੱਗ ਜਾਏ। ਜਨਾਬ ਸਦੀਕ ਅਕਬਰ ਤਸ਼ਰੀਫ ਲਿਆਏ, ਪੁੱਛਿਆ ਅਬੂ ਹੁਰੈਰਾ ਕਿਵੇਂ ਖੜਾ? ਕਹਿਣ ਲੱਗੇ ਜਨਾਬ ਅੱਜ ਮੈਨੂੰ ਇੱਕ ਮਸਲੇ ਦੀ ਸਮਝ ਨਹੀਂ ਆਉਂਦੀ, ਮੇਰੇ ਸਾਥੀ ਜਦੋਂ ਪੇਟ ਖਾਲੀ ਹੋਣ ਮਸਲੇ ਸਮਝ ਆਉਂਦੇ ਹੀ ਨਹੀਂ, ਪੇਟ ਖਾਲੀ ਮਸਲਾ ਸਮਝ ਨਹੀਂ ਆਉਂਦਾ। ਫਰਮਾਇਆ ਕੀ ਮਸਲਾ? ਫਰਮਾਇਆ ਵਾਯੂ ਤੇ ਮੂਨ ਤੁਆਮਾ ਲਾ ਹੁਬਹੀ ਮਿਸਕੀਨ ਯਤੀਮ ਅਸੀਰਾ। ਅੱਜ ਦੇ ਤਰਜਮੇ ਦਾ ਪਤਾ ਨਹੀਂ ਪਿਆ ਲੱਗਦਾ, ਜਨਾਬ ਸਦੀਕ ਅਕਬਰ ਨੇ ਤਰਜਮਾ ਦੱਸਿਆ ਤੇ ਟੁਰ ਗਏ, ਫਾਰੂਕ ਆਜ਼ਮ ਆਇਆ ਤਰਜਮਾ ਦੱਸਿਆ ਤੇ ਟੁਰ ਗਏ। ਫਰਮਾਉਂਦੇ ਨੇ ਮੇਰੀ ਗੱਲ ਨਾ ਬਣੀ, ਹੁਣ ਮੇਰੇ ਕੋਲ ਖੜੇ ਹੋਣ ਦੀ ਸਕਤ ਨਹੀਂ, ਮੈਂ ਜ਼ਮੀਨ 'ਤੇ ਬੈਠ ਗਿਆ, ਬੈਠਣ ਦੀ ਵੀ ਹਿੰਮਤ ਨਹੀਂ, ਮੈਂ ਜ਼ਮੀਨ 'ਤੇ ਲੇਟ ਗਿਆ, ਕੁਝ ਫਾਕਿਆਂ ਨਾਲ ਅੱਖਾਂ ਅੰਦਰ ਡਿੱਗੀਆਂ ਪਈਆਂ, ਹੁਣ ਚਿਹਰੇ 'ਤੇ ਜ਼ਰਦੀ ਆ ਗਈ, ਹੋਂਟਾਂ 'ਤੇ ਚਿਪੜੀਆਂ ਜੰਮੀਆਂ ਪਈਆਂ, ਕੁਝ ਮਿੱਟੀ ਦੇ ਅੰਦਰ ਧੁੱਦੜ ਵਿੱਚ ਲਿਬੜਿਆ ਤਿਬੜਿਆ ਪਿਆ। ਅਚਾਨਕ ਮੇਰੇ ਕੰਨਾਂ ਵਿੱਚ ਆਵਾਜ਼ ਪਈ, ਜਿਵੇਂ ਕੋਈ ਬੰਦਾ ਟੁਰਿਆ ਆ ਰਿਹਾ ਹੁੰਦਾ। ਫਰਮਾਉਂਦੇ ਨੇ ਮੈਂ ਸਿਰ ਪਵਾ ਕੇ ਵੇਖਿਆ, ਜਦੋਂ ਮੈਂ ਵੇਖਿਆ ਤਾਂ ਦੋ ਜਹਾਨਾਂ ਦੇ ਸਰਦਾਰ ਜਨਾਬ ਮੁਹੰਮਦ ਰਸੂਲੁੱਲਾ ਸੱਲੱਲਾਹੁ ਅਲੈਹਿ ਵਸੱਲਮ ਤਸ਼ਰੀਫ ਲਿਆ ਰਹਿਣ। ਫਰਮਾਉਂਦੇ ਮੈਨੂੰ ਕੋਈ ਹੌਸਲਾ ਵੀ ਹੋ ਗਿਆ, ਅਬੂ ਹੁਰੈਰਾ ਹੁਣ ਹਿੰਮਤ ਕਰ ਤੇ ਖੜਾ ਹੋ, ਤੇਰਾ ਕੰਮ ਬਣ ਜਾਏਗਾ। ਫਰਮਾਉਂਦੇ ਮੈਂ ਜਿਸਮ ਦੀ ਸਾਰੀ ਤਾਕਤ ਜਮ੍ਹਾਂ ਕਰਕੇ ਇੰਜ ਦੀਵਾਰ ਦਾ ਸਹਾਰਾ ਲੈ ਕੇ ਖੜਾ ਹੋਇਆ, ਜਦੋਂ ਸੋਹਣੇ ਮਹਿਬੂਬ ਕਰੀਬ ਆਏ
ਤੇ ਮੇਰੀ ਹਾਲਤ ਵੇਖੀ, ਕੁਝ ਮਿੱਟੀ ਵਿੱਚ ਲਿਬੜਿਆ ਤਿਬੜਿਆ ਪਿਆ ਤੇ ਕੁਝ ਭੁੱਖ ਨਾਲ ਮੰਦਾ ਹਾਲ ਹੋਇਆ। ਸਰਕਾਰ ਮੈਨੂੰ ਵੇਖ ਕੇ ਮੁਸਕਰਾ ਰਹਿਣ, ਫਰਮਾਇਆ ਅਬੂ ਹੁਰੈਰਾ ਕੀ ਗੱਲ ਬਣੀ? ਕਹਿਣਗੇ ਸੋਹਣਿਆ, ਜੇ ਕੈਦ ਦੇ ਤਰਜਮੇ ਦਾ ਪਤਾ ਨਹੀਂ ਲੱਗਦਾ, ਓਏ ਜੇ ਪੇਟ ਖਾਲੀ ਹੋਵੇ ਭਾ ਮੌਲਵੀਆਂ ਦੇ ਪੇਟ ਭਰਿਆ ਕਰੋ ਰੱਬ ਦਾ ਨਾਂ, ਜੇ ਫਿਰ ਐਤਾਂ ਵੀ ਸਮਝ ਆ ਜਾਣੀ ਨਾ, ਮਸਲੇ ਵੀ ਸਮਝ ਆ ਜਾਣੇ। ਇਹ ਤੰਦੂਰ ਦਾ ਹੀ ਰੌਲੇ ਨੂੰ ਸਾਰੇ ਦੇਖਦੇ, ਇਹ ਨਾ ਲੱਗੇ ਆਉਂਦਾ ਪਾਪੀ ਤੇ ਕੋਈ ਰੌਲਾ ਹੀ ਨਹੀਂ ਸੀ ਹੁਣ। ਸੋਹਣਿਆ ਇਹ ਕੈਦ ਦਾ ਤਰਜਮਾ ਨਹੀਂ ਅੱਜ ਆਉਂਦਾ ਪਿਆ, ਅਬੂ ਹੁਰੈਰਾ ਕਿਹੜਾ ਤਾਂ ਵਯੋ ਤੇ ਮੂੰਹ ਨਤਵਾ ਮਾਲਾ ਹੁਬੇ ਹੀ ਮਿਸਕੀਨ ਆਉਂ ਯਤੀਮ ਆਉਂ ਸੀਰਾ। ਸੋਹਣਿਆ ਜਿਹਦੇ ਤਰਜਮੇ ਭੁੱਲ ਗਏ, ਤਫਸੀਰਾਂ ਭੁੱਲ ਗਈਆਂ, ਮਾਨੇ ਭੁੱਲ ਗਏ, ਸਰਕਾਰ ਨੇ ਤਬੱਸਮ ਫਰਮਾਇਆ, ਫਰਮਾਇਆ ਮੇਰੇ ਪਿਆਰੇ ਅਬੂ ਹੁਰੈਰਾ, ਜਿਸ ਮਸਲੇ ਦੀ ਤੈਨੂੰ ਲੋੜ ਹੈ ਉਸੇ ਮਸਲੇ ਦੀ ਮੈਨੂੰ ਵੀ ਲੋੜ ਹੈ। ਅਬੂ ਹੁਰੈਰਾ ਕਹਿੰਦੇ ਵੀ ਮੈਂ ਜਦੋਂ ਜਾਨ ਨਿਕਲ ਗਈ ਵੀ ਇੱਥੇ ਉਮੀਦ ਸੀ ਵੀ ਗੱਲ ਬਣ ਜਾਣੀ, ਉਹਨੂੰ ਤਾਂ ਆਪ ਭੁੱਖ ਲੱਗੀ ਹੋਈ, ਲੇਕਿਨ ਸਰਕਾਰ ਨੇ ਬਾਹੋਂ ਪਕੜ ਲਿਆ, ਫਰਮਾਇਆ ਆ ਅੱਲਾ ਇੰਤਜ਼ਾਮ ਕਰੇਗਾ। ਸਰਕਾਰ ਮਸਜਿਦ ਵਿੱਚ ਲੈ ਕੇ ਆਏ, ਅੱਲਾ ਦੇ ਸੋਹਣੇ ਮਹਬੂਬ ਦੇ ਨੌ ਘਰ ਆਬਾਦ ਨੇ, ਨੌ ਘਰ, ਨੌਵਾਂ ਘਰਾਂ ਵਿੱਚੋਂ ਪਤਾ ਕਰਾਇਆ। ਅੱਲਾ ਦੇ ਸੋਹਣੇ ਮਹਬੂਬ ਦੇ, ਦੋ ਜਹਾਨਾਂ ਦੇ ਸਰਦਾਰ ਦੇ, ਇਮਾਮ ਉਲੰਬੀਆ ਦੇ, ਸਾਕੀਏ ਕੌਸਰ ਦੇ, ਸ਼ਾਫੇ ਮੈਸ਼ਰ ਦੇ, ਖੁਦ ਖਾਏ ਜੌ ਔਰ ਜਵਾਹਿਰ ਲੁਟਾਏ, ਨੌਵਾਂ ਘਰਾਂ ਵਿੱਚੋਂ ਪਤਾ ਕਰਾਇਆ ਤੇ ਖਾਣ ਵਾਸਤੇ ਕੁਝ ਨਹੀਂ ਲੱਭਦਾ, ਤੇ ਆਸ਼ਕਾਂ ਦੇ ਘਰੋਂ ਦੋ ਦੋ ਮਹੀਨੇ ਫਰਿੱਜਾਂ ਵਿੱਚੋਂ ਕੁਰਬਾਨੀ ਦਾ ਗੋਸ਼ਤ ਨਹੀਂ ਮੁੱਕਦਾ, ਪਤਾ ਕਰਾਇਆ। ਫਰਮਾਇਆ ਬੂਰੇਰਾ ਪਰੇਸ਼ਾਨ ਨੂੰ ਅੱਲਾ ਇੰਤਜ਼ਾਮ ਕਰ ਦੇਗਾ। ਚੰਦ ਲਮਹਾਤ ਗੁਜ਼ਰੇ, ਇੱਕ ਘਰੋਂ ਆਵਾਜ਼ ਆਈ, ਸਰਕਾਰਾ ਦੁੱਧ ਦਾ ਪਿਆਲਾ ਆਇਆ। ਫਰਮਾਇਆ ਅਬੂ ਹੁਰੈਰਾ ਦੌੜ ਕੇ ਜਾ, ਅੱਲਾ ਨੇ ਇੰਤਜ਼ਾਮ ਕਰ ਦਿੱਤਾ ਈ। ਫਰਮਾਉਂਦੇ ਮੈਂ ਤੇਜ਼ ਤੇ ਟੁਰਿਆ ਜਾਂਦਾ, ਨਾਲੇ ਆਪਣੇ ਦਿਲ ਨਾਲ ਗਵੇੜ ਪਿਆ ਕਰਨਾ ਵੀ ਦੁੱਧ ਦਾ ਪਿਆਲਾ ਇੱਕੇ, ਪੀਣ ਵਾਲੇ ਅਸੀਂ ਦੋ ਜਣੇ ਹਾਂ, ਚਲੋ ਕੁਝ ਅੱਲਾ ਦੇ ਮਹਬੂਬ ਪੀ ਲੈਣਗੇ, ਕੁਝ ਮੈਂ ਪੀ ਲਾਂਗਾ, ਹੁਣ ਦਾ ਡੰਗ ਟੱਪ ਜਾਏਗਾ, ਸ਼ਾਮ ਨੂੰ ਫਿਰ ਅੱਲਾ ਮਾਲਕੇ। ਜਦੋਂ ਮੈਂ ਪਿਆਲਾ ਲੈ ਕੇ ਵਾਪਸ ਪਲਟਿਆ, ਸਰਕਾਰ ਮੇਰੀ ਕੈਫੀਅਤ ਵੇਖ ਕੇ ਤੇ ਮੁਸਕਰਾ ਰਹਿਣ, ਫਰਮਾਇਆ ਅਬੂ ਹੁਰੈਰਾ ਪਿਆਲਾ ਮੈਨੂੰ ਫੜਾ ਦੇ, ਅਸਹਾਬੇ ਸੁਫਾ ਨੂੰ ਵੀ ਸੱਦ ਮਾਰ ਲਾ। ਕਹਿੰਦੇ ਮੇਰੇ ਦੇ ਪੈਰਾਂ ਤੋਂ ਜ਼ਮੀਨ ਨਿਕਲ ਗਈ ਵੀ ਉਹ ਕਿਹੜਾ ਰੱਜੇ ਬੈਠੇ ਨੇ, 70 ਉਹ ਨੇ, ਪਿਆਲਾ ਹੈ ਕਿ ਕੁਝ ਨਹੀਂ ਗੱਲ ਬਣ। ਪਰ ਸੋਹਣੇ ਨਬੀ ਦਾ ਹੁਕਮ ਹੈ, ਉਹ ਵੀ ਤੁਹਾਨੂੰ ਅੱਲਾ ਦੇ ਮਹਬੂਬ ਬੁਲਾ ਰਹੇ, ਉਹ ਵੀ ਦੌੜ ਕੇ ਆਏ ਵੀ ਸ਼ਾਇਦ ਕੋਈ ਖਾਣ ਵਾਸਤੇ ਚੀਜ਼ ਪਈ। ਕਹਿੰਦੇ ਮੈਨੂੰ ਆਪਣੇ ਦਿਲ 'ਚ ਤਸੱਲੀ, ਜਦੋਂ ਬੈਠਾਂਗੇ ਨਾ ਮੈਂ ਸੱਜੇ ਪਾਸੇ ਬਹਿ ਜਾਣਾ, ਪਹਿਲੇ ਮੇਰੀ ਵਾਰੀ ਆਏਗੀ, ਕਿਉਂਕਿ ਅੱਲਾ ਦੇ ਸੋਹਣੇ ਨਬੀ ਦੀ ਤਰਬੀਅਤ ਇਹ ਆ, ਤਾਲੀਮ ਇਹ ਆ ਸਰਕਾਰ ਦੀ, ਜਦੋਂ ਮਜਲਿਸ ਵਿੱਚ ਕੋਈ ਸ਼ਾਇਦ ਤਕਸੀਮ ਕਰੋ ਤੇ ਸੱਜੇ ਪਾਸਿਓਂ ਤਕਸੀਮ ਕਰੋ, ਇਹ ਨਹੀਂ ਵੀ ਜਿੱਥੇ ਯਾਰ ਬੇਲੀ ਬੈਠੇ ਉੱਥੇ ਮੁੜ ਮੁੜ ਕੇ ਬੂਟੀਆਂ ਪਾਈ ਜਾਓ ਲਿਆ ਲਿਆ ਕੇ, ਸੱਜੇ ਪਾਸਿਓਂ ਸ਼ੁਰੂ ਕਰੋ। ਕਹਿੰਦੇ ਮੇਰੇ ਦਿਲ 'ਚ ਖਿਆਲ ਹੈ ਵੀ ਸੱਜੇ ਪਾਸੇ ਮੈਂ ਬਹਿ ਜਾਣਾ, ਪਹਿਲੇ ਮੇਰੀ ਵਾਰੀ ਆਉਣੀ, ਮੈਂ ਰੱਜ ਕੇ ਪੀ ਲੈਣਾ, ਫਿਰ ਨਬੀ ਜਾਣਦੇ ਨਬੀ ਦੇ ਸਾਹਬਾ ਜਾਣ, ਤੇ ਸਰਕਾਰ ਦੀ ਅੱਖ ਮੇਰੇ ਉੱਤੇ। ਵਾਹ ਅਬੂ ਹੁਰੈਰਾ ਨਸੀਬਾਂ ਵਾਲਿਆ, ਜੇ ਤੇ ਦੋ ਜਹਾਨਾਂ ਦੇ ਸਰਦਾਰ ਦੀ ਅੱਖ ਆ ਗਏ। ਕਹਿੰਦੇ ਮੈਂ ਅਜੇ ਲੱਕ ਨੀਵਾਂ ਕੀਤਾ, ਸਰਕਾਰ ਮੇਰਾ ਅਬੂ ਹੁਰੈਰਾ ਬਹਿਣਾ ਨਹੀਂ, ਆ ਪਿਆਲਾ ਫੜ ਦੇ ਨੂੰ ਪਲਾਉਣਾ ਸ਼ੁਰੂ ਕਰ। ਕਹਿੰਦਾ ਮੈਂ ਕਿਹਾ ਅੱਗੇ ਤੇ ਅਮੀਰ ਸੀ, ਘੁੱਟ ਲੱਭ ਜਾਣੀ, ਹੁਣ ਨਹੀਂ ਲੱਭਦੀ। ਕਦ 17 ਤੋਂ ਮੁੰਡਾ ਟੇਲਾ ਤੇ ਜਾ ਪਹੁੰਚਿਆ ਮੈਂ 17 ਦੀ ਵਾਰੀ ਤੇ, ਪਰ ਸੋਹਣੇ ਨਬੀ ਦਾ ਹੁਕਮ, ਕਹਿੰਦੇ ਮੈਂ ਪਿਆਲਾ ਫੜਿਆ ਤੇ ਪਲਾਉਣਾ ਸ਼ੁਰੂ ਕਰ ਦਿੱਤਾ। ਤਬੀਅਤ ਵਿੱਚ ਚਿੜਚਿੜਾਪਨ, ਬੜਾ ਭੁੱਖਾ ਹੋ ਜਦੋਂ ਬੰਦਾ ਹੋਵੇ ਨਾ, ਆ ਥੋੜ੍ਹਾ ਤਜਰਬਾ ਹੋਣਾ ਜ਼ਿਮੀਦਾਰਾਂ ਦੇ ਮਰਬਿਓਂ ਆਏ, ਅਸਰਕ ਵੇਲੇ ਭੁੱਖ ਬਹੁਤ ਲੱਗੀ ਹੁੰਦੀ ਹੈ, ਅਤੇ ਆਉਂਦੇ ਜੇ ਕੋਈ ਚਾਹ ਨਾ ਲੱਭੇ, ਰੋਟੀ ਨਾ ਪੱਕੀ ਹੋਵੇ, ਤਾਂ ਐਵੇਂ ਕੋਰੀਆਂ ਠੁੱਡੇ ਮਾਰਦਾ ਫਿਰਦਾ, ਵਿਹਲੀਆਂ ਬੈਠੀਆਂ ਘਰ ਸਵੇਰ ਦੀਆਂ, ਮਰ ਗਿਆ ਸਵੇਰ ਦਾ, ਕਈ ਬਹੁੰਦਾ ਰੋਟੀ ਨਹੀਂ ਹਲਦਾ ਪੱਕੀ, ਐਵੇਂ ਗੁੱਸਾ ਚੜ੍ਹ ਜਾਂਦਾ, ਕਦੇ ਨਿਆਣਿਆਂ ਨੂੰ ਗਾਲਾਂ, ਕਦੇ ਡੰਗਰਾਂ ਨੂੰ ਗਾਲਾਂ। ਕਹਿੰਦੇ ਗੁੱਸਾ ਬੜਾ ਦਿਲ ਵਿੱਚ ਚਿੜਚਿੜਾ ਜਾਂ ਤਬੀਅਤ, ਇੱਕ ਨੂੰ ਫੜਾਇਆ ਅਤੇ ਮੈਂ ਗੁੱਸੇ ਨਾਲ ਵੇਖਿਆ ਵੀ ਇਹ ਕਿੰਨਾ ਕੁ ਪੀਂਦਾ ਅਤੇ ਕਿੰਨਾ ਕੁ ਛੱਡਦਾ। ਉਹਨੇ ਰੱਜ ਕੇ ਪੀਤਾ ਪਿਆਲਾ, ਦੂਸਰੇ ਨੂੰ ਫੜਾਇਆ, ਮੇਰੀ ਨਿਗਾਹ ਪਿਆਲੇ 'ਤੇ ਵੀ ਕਿੰਨਾ ਕੁ ਪੀਂਦਾ ਅਤੇ ਕਿੰਨਾ ਕੁ ਛੱਡਦਾ, ਵੀ ਕੋਈ ਘੁੱਟ ਬਚਦੀ ਵੀ ਆ ਕਿ ਨਹੀਂ ਬਚਦੀ। ਤੀਸਰੇ ਨੇ ਪੀਤਾ, ਜਦੋਂ ਪਿਆਲਾ ਵਾਪਸ ਹੋਇਆ, ਜਨਾਬ ਅਬੂ ਹੁਰੈਰਾ ਫਰਮਾਇਆ ਪਿਆਲੇ ਵੱਲ ਵੇਖਿਆ, ਫਰਮਾਉਂਦੇ ਅੱਲਾ ਦੀ ਕਸਮ ਪਿਆਲੇ 'ਚ ਸੂਤਰ ਜਿੰਨਾ ਵੀ ਫਰਕ ਨਹੀਂ ਆਇਆ। ਮੈਂ ਆਖਿਆ ਅਬੂ ਹੁਰੈਰਾ ਐਵੇਂ ਘਬਰਾ ਗਿਆ ਸੀ, ਇਹ 70 ਬੰਦਾ ਜੇ ਅੱਜ 700 ਵੀ ਹੁੰਦਾ ਤਾਂ ਪਿਆਲਾ ਨਹੀਂ ਸੀ ਮੁੱਕਣਾ। ਹੁਣ ਪਲਾਉਂਦਾ ਪਲਾਉਂਦਾ ਔਖਾ ਬੜਾ, ਮੈਂ ਤਾਜ਼ੇ ਦੁੱਧ ਦੀਆਂ ਖੁਸ਼ਬੂਆਂ ਅੰਦਰ ਜਾਣ, ਇਹ ਭੁੱਖ ਬੰਦਾ ਓਨੀ ਦੇਰ ਤੱਕ ਕੱਟਦਾ ਜਿੰਨੀ ਦੇਰ ਤੱਕ ਸਾਹਮਣੇ ਕੁਛ ਨਾ ਆਵੇ, ਜਾਂ ਸਾਹਮਣੇ ਆ ਜਾਵੇ ਫਿਰ ਤਾਂ ਰੱਸੇ ਪਾਇਆ ਕਾਬੂ ਨਹੀਂ ਆਉਂਦਾ। ਇੱਕ ਬਾਬਾ ਚੱਕ ਥੱਲ ਕੇ ਮੁੰਡਿਆਂ ਨੇ ਫਸਾ ਲਿਆ ਰੋਜ਼ੇ ਲਈ, ਭੋ ਮਾਂ ਦੇ ਰੋਜ਼ੇ, ਧੁੰਦ ਪਈ ਹੋਈ, ਮੱਚੇ ਦੇ ਗੁਆਂਢ ਬਾਬੇ ਦੀ ਬੈਠਕ ਤੇ ਮਸੀਤੇ ਕਦੇ ਨਹੀਂ ਆਇਆ, ਬਲਕਿ ਲੰਘਦਿਆਂ ਟੱਪਦਿਆਂ ਨਮਾਜ਼ੀ ਨੂੰ ਗਾਲਾਂ ਕੱਢੀ ਜਾਣੀਆਂ, ਇਹ ਕੀ ਬੁੜਬੁੜ ਕਰਦੇ ਜਾਂਦੇ ਆ, ਇਹ ਕਿ ਸਵੇਰ ਦਾ ਰੌਲਾ ਪਾਉਂਦੇ, ਫਿਰ ਐਵੇਂ ਬੋਲੀ ਜਾਂ। ਰਮਜ਼ਾਨ ਦਾ ਚੰਨ ਨਜ਼ਰ ਆਇਆ ਤੇ ਮੁੰਡੇ ਚੌਂਕ 'ਚ ਰੌਲਾ ਪਾਉਂਦੇ, ਖੁਸ਼ੀ ਨੱਸੇ ਜਾਂਦੇ ਨੇ। ਉਹ ਬਾਬੇ ਨੇ ਬੈਠਕ ਦਾ ਦਰਵਾਜ਼ਾ ਖੋਲ੍ਹਿਆ, ਨਾਲੇ 5-7 ਮੋਟੀਆਂ ਮੋਟੀਆਂ ਗਾਲਾਂ ਕੱਢੀਆਂ, ਕਹਿੰਦਾ ਉਹ ਕਾਹਦੀ ਖਾਪਾਈ, ਉਹ ਕਹਿੰਦੇ ਹੋ ਤੁਸੀਂ ਪੁੱਤ,
ਕਹਿੰਦੇ ਬਾਬਾ ਤੈਨੂੰ ਨਹੀਂ ਪਤਾ ਲੱਗਾ ਅੱਜ ਰਮਜ਼ਾਨ ਦਾ ਚੰਨ ਚੜ੍ਹਿਆ, ਅੱਜ ਮਸਜਿਦ ਤਰਾਵੀਆਂ ਹੋਣੀਆਂ ਨੇ ਅਤੇ ਕਾਰੀ ਫਲਾਣੇ ਕਾਰੀ ਸਾਹਿਬ ਆਏ ਨੇ, ਉਹਨਾਂ ਨੇ ਕੁਰਾਨ ਸੁਣਾਉਣਾ। ਇਹ ਫਿਰ ਰੱਬ ਦੇ ਫੈਸਲੇ ਨੇ, ਜਦੋਂ ਰੱਬ ਵੱਲ ਹੁੰਦੇ ਫਿਰ ਜ਼ਮੀਰ ਦੇ ਜਾ ਸੱਟ ਲੱਗਦੀ ਹੈ। ਫਿਰ ਭਾਵੇਂ ਮਲਾਹ ਗੱਲ ਕਰਦੇ, ਨਬੀ 13 ਸਾਲ ਕੁਰਾਨ ਸੁਣਾਏ ਅਤੇ ਗੱਲ ਨਾ ਬਣੀ, ਮਲਾਹ ਨੇ ਇੱਕ ਜੁਮਲਾ ਕਿਹਾ ਅਤੇ ਕਾਇਆ ਹੀ ਪਲਟ ਗਈ। ਇਹ ਉਸ ਅਰਸ਼ਾਂ ਵਾਲੇ ਰੱਬ ਦੀਆਂ ਮਿਹਰਬਾਨੀਆਂ। ਕਹਿੰਦਾ ਓਏ ਮੇਰੇ ਨਾਲ ਤਾਂ ਮੁੰਡੇ ਚੰਗੇ, ਉਹਨੇ ਦਰਵਾਜ਼ਾ ਬੰਦ ਕੀਤਾ, ਪਿੱਛੇ ਆਵਾਜ਼ ਮਾਰਿਆ, ਪੁੱਤਰ ਮੈਂ ਸਵੇਰ ਨੂੰ ਰੋਜ਼ਾ ਰੱਖਣਾ। ਧੀਆਂ ਵੀ ਖੁਸ਼, ਨੂੰਹਾਂ ਵੀ ਖੁਸ਼, ਪੁੱਤਰ ਵੀ ਖੁਸ਼, ਵੀ ਸ਼ੁਕਰ ਆ ਜੇ ਬਾਬਾ ਵੀ ਸਿੱਧੀ ਲੈਣ 'ਤੇ ਆਇਆ। ਹੁਣ ਜਿਹੜਾ ਸਹਿਰੀ ਵੇਲੇ ਉੱਠਿਆ ਅਤੇ ਦਿਹਾਤ ਦਾ ਰੋਜ਼ਾ ਜੇ ਘਰ ਲਵੇ ਰਾਵੇ ਤਾਂ ਬੜੀ ਚਸ ਆਉਂਦੀ ਆ, ਕੋਈ ਮੱਖਣੀ ਭੋਰਾ ਲੱਭ ਗਈ, ਕੋਈ ਦਹੀਂ ਦਾ ਪਿਆਲਾ ਲੱਭ ਗਿਆ, ਕੋਈ ਲੱਸੀ ਦਾ ਗਲਾਸ ਵੀ ਲੱਭ ਗਿਆ, ਦੇਸੀ ਕਿਤੋਂ ਪਰੌਂਠਾ ਲੱਭ ਗਿਆ, ਅਤੇ ਬਾਬੇ ਨੇ ਚੰਗੀ ਲਿਤੜ ਕੇ ਸਹਿਰੀ ਖਾਧੀ, ਬੰਦ ਹੋਈ ਤਾਂ ਮਸੀਤੇ ਆਇਆ, ਨਮਾਜ਼ ਪੜ੍ਹੀ, ਪੜ੍ਹ ਕੇ ਜਾ ਕੇ ਹੁਣ ਕੰਮ ਤਾਂ ਹੈ ਕੋਈ ਨਹੀਂ, ਧੁੰਦ ਪਈ, ਠੰਡ ਬੜੀ ਅਤੇ ਆਪਣੇ ਜੁੱਲੇ 'ਚ ਵੜ ਗਿਆ। ਜਿਉਂ ਸੁੱਤਾ ਜਿਉਂ ਸੁੱਤਾ ਅਤੇ ਜ਼ੋਰ ਵੇਲੇ ਉੱਠਿਆ, ਫਿਰ ਉੱਠਿਆ, ਉੱਠ ਕੇ ਜਾ ਕੇ ਮਸੀਤੇ ਨਮਾਜ਼ ਪੜ੍ਹ ਕੇ ਆਇਆ, ਫਿਰ ਆ ਕੇ ਪਿਆ ਆ ਜੁੱਲੇ ਵਿੱਚ, ਅਤੇ ਇੰਝ ਛਿਆ ਕੇ ਪਿਆ ਜਿਵੇਂ ਡਾਂਗਾਂ ਲੱਗੀਆਂ ਹੁੰਦੀਆਂ ਨੇ, ਮੂੰਹ ਨੰਗਾ ਅਤੇ ਵੇਖੀ ਜਾਂਦਾ। ਮੁੰਡੇ ਆਏ ਅਸਰ ਕੁ ਵੇਲੇ ਬਾਹਰੋਂ, ਕੋਈ ਦਫ਼ਤਰ 'ਚੋਂ ਆਇਆ, ਕੋਈ ਖੇਤ 'ਚੋਂ ਆਇਆ, ਉਹ ਕਹਿਣਗੇ ਬਾਬਾ ਪਹਿਲੇ ਦਿਨ ਫਸਿਆ, ਪਤਾ ਤਾਂ ਕਰੀਏ ਵੀ ਕਿਵੇਂ ਅੱਜ ਬਾਬਾ। ਪੁੱਛਿਆ ਬਾਬਾ ਸੁਣਾ ਰੋਜ਼ੇ ਦਾ, ਉਹ ਕਹਿੰਦਾ ਪੁੱਤ ਪਤਾ ਹੀ ਨਹੀਂ ਰੋਜ਼ੇ ਦਾ, ਤਾਂ ਮੈਨੂੰ ਅਸਰ ਵੇਲੇ ਤੱਕ ਪਤਾ ਹੀ ਨਹੀਂ ਰੋਜ਼ੇ ਦਾ, ਅਸਰ ਵੇਲੇ ਤੱਕ ਰੋਜ਼ੇ ਦਾ ਪਤਾ ਹੀ ਕੋਈ ਨਹੀਂ। ਜਦੋਂ 4:45 ਹੋਏ ਨਾ, ਮੁੰਡੇ ਨੇ ਹੁੱਕੇ ਦਾ ਪਾਣੀ ਬਦਲਿਆ, ਤਾਜ਼ਾ ਪਾਣੀ ਪਾਇਆ, ਚਿਲਮ ਦੇ ਅੰਦਰ ਜਨਾਬ ਢੇਰੀ ਕੀਤੀ, ਅਤੇ ਜਨਾਬ ਰੱਖ ਕੇ ਨਾ ਉਹ ਰੋੜੀ ਜੀ ਵਿੱਚ ਉੱਥੇ ਤੰਬਾਕੂ ਮਲ ਕੇ ਅਤੇ ਉੱਥੇ ਗੁੜ ਪਾਇਆ, ਅੱਗ ਦੇ ਪਏ ਨਾ ਅੰਗਾਰੇ, ਉਹ ਗੁੜ ਅਤੇ ਤੰਬਾਕੂ ਸੜਨ ਲੱਗ ਗਿਆ ਅਤੇ ਬਾਬੇ ਦੇ ਖਾਲੀ ਮਿੱਧ 'ਚ ਖੁਸ਼ਬੋ ਜਾਣ ਲੱਗ ਗਏ। ਬਾਬੇ ਨੇ ਕੰਨ ਖੜਕ ਦੇਣਾ, ਪੁੱਤ ਕਿੰਨਾ ਕੁ ਟਾਈਮ ਰਹਿੰਦਾ? ਕਹਿੰਦਾ ਬਾਬਾ ਇਹ 10 ਮਿੰਟ ਪਏ। ਉਹ ਬੋਲੇ 10 ਮਿੰਟ ਪਿਆ ਬੇੜੀ। ਬਾਬੇ ਨੇ ਗੁੱਸੇ ਨਾਲ ਹੁੱਕੇ ਦਾ 4 ਗੇੜੇ ਕੱਢੇ। ਉਹ ਕਹਿੰਦਾ ਪੁੱਤ ਜਵੇਦ ਕਿੰਨਾ ਕੁ ਟਾਈਮ ਰਹਿੰਦਾ? ਕਹਿੰਦਾ ਬਾਬਾ ਲੈ 5 ਮਿੰਟ ਬਹਿ। ਕਹਿੰਦਾ ਬੇੜੀ ਬਹਿ ਗਈ, ਸੂਰਜ ਥੱਲੇ ਕਿਸੇ ਨੇ ਸੰਘਾ ਫਸਾ ਦਿੱਤਾ ਵੀ ਹੁਣ ਥੱਲੇ ਨਹੀਂ ਜਾਂਦਾ, ਉਹ 5 ਮਿੰਟ ਵੀ ਔਖੇ। ਕਹਿੰਦੇ ਮੈਂ ਪਲਾਵਾਂ ਸਹੀ, ਪਰ ਔਖਾ ਬੜਾ, ਪਲਾਉਂਦਾ ਪਲਾਉਂਦਾ 17 ਨੂੰ ਪਲਾ ਕੇ ਮੁੜਿਆ ਨਾ, ਅਤੇ ਸਰਕਾਰ ਨਾਲ ਮੁਸਕਰਾ ਰਹੇ, ਪਿਆਲਾ ਫੜ ਲਿਆ, ਫਰਮਾਇਆ ਅਬੂ ਰਹਿਰਾ ਬਹਿ ਜਾ। ਸਰਕਾਰ ਹੋਣੇ ਫਸ਼ਰਬ ਯਾ ਬਾ ਹੁਰੈਰਾ। ਕਹਿੰਦੇ ਮੈਂ ਛੇਤੀ ਛੇਤੀ ਪਿਆਲਾ ਫੜਿਆ, ਚੰਗੀ ਚੀਟ ਗੱਡ ਕੇ ਝੂਟੀ ਲਾਈ, ਪਿਆਲਾ ਵਾਪਸ ਕੀਤਾ, ਸਰਕਾਰ ਨੇ ਹੋਰ ਪੀ ਲਾ। ਮੈਂ ਫਿਰ ਝੂਟੀ ਲਾ ਦਿੱਤੀ, ਪਿਆਲਾ ਵਾਪਸ ਕੀਤਾ, ਸਰਕਾਰ ਨੇ ਹੋਰ ਪੀ ਲਾ। ਕਹਿੰਦੇ ਮੈਂ ਫਿਰ ਝੂਟੀ ਲਾ ਲਈ, ਜਾਂ ਤੀਸਰੀ ਵਾਰੀ ਪੀ ਕੇ ਪਿਆਲਾ ਵਾਪਸ ਕੀਤਾ, ਸਰਕਾਰ ਫਰਮਾਉਂਦੇ ਹੋਰ ਪੀ ਲਾ। ਕਹਿੰਦੇ ਮੈਂ ਹੱਥ ਬੰਨ੍ਹ ਕੇ ਖੜਾ ਹੋ ਗਿਆ, ਸੋਹਣਿਆ ਹੁਣ ਤਾਂ ਮੇਰੇ ਨਹੁੰ ਵਿੱਚੋਂ ਦੁੱਧ ਨਿਕਲਣ ਲੱਗ ਗਿਆ। 70 ਤੇ 1 ਉਹੀ ਕੈਲਕੂਲੇਟਰ 'ਤੇ ਲੱਗ ਗਿਆ, ਉਹ ਸੌਂ ਹੀ ਗਿਆ, ਉਹਨੇ ਬਹੁਤ ਔਖਾ ਸਵਾਲ ਪੁੱਛ ਲਿਆ। 70 ਤੇ 1 ਕਿੰਨੇ ਹੁੰਦੇ ਨੇ? 71 ਮੁਰੀਦਾਂ ਦਾ ਜੂਠਾ ਪਿਆਲਾ, ਨਾਰਾਜ਼ ਵੀ ਨਾ ਹੋਇਆ ਜੇ, ਚੈਲੰਜ ਹੈ ਮੇਰਾ, ਲਿਆਓ ਦੁਨੀਆ ਜਹਾਨ ਦਾ ਚੱਕਰ ਮਾਰ ਕੇ, ਇੰਜ ਦਾ ਪੀਰ ਲੱਭ ਕੇ ਲਿਆਓ ਜਿਹੋ ਜਿਹਾ ਅਰਸ਼ਾਂ ਵਾਲੇ ਰੱਬ ਨੇ ਸਾਨੂੰ ਪੀਰ ਅਤਾ ਫਰਮਾਇਆ। ਆਪ ਵੀ ਭੁੱਖਾ ਹੋਵੇ, ਮੁਰੀਦ ਵੀ ਭੁੱਖੇ ਹੋਣ, ਓਨੀ ਦੇਰ ਤੱਕ ਲਬਾਂ ਨਾਲ ਨਾ ਲਜਾਵੇ ਜਿੰਨੀ ਦੇਰ ਤੱਕ ਮੁਰੀਦਾਂ ਨੂੰ ਲਜਾ ਨਾ ਲਵੇ। ਹੁਣ ਸੋਸ਼ਲ ਮੀਡੀਆ ਵੇਖਦੇ ਹੋ ਤੁਸੀਂ, ਬੜਾ ਸੁਰਤ ਆ ਸੋਸ਼ਲ ਮੀਡੀਆ ਦੀ। ਹੁਣ 2 ਨੰਬਰ ਬਾਬਿਆਂ ਦੀ ਸ਼ਾਮਤ ਆਈ ਹੋਈ ਹੈ, ਉਹ ਕੋਈ ਨਾ ਕੋਈ ਰੋਜ਼ ਪਟਿਆ ਹੁੰਦਾ ਨੇ, ਕੋਈ ਛੱਪੜ ਵਾਲਾ, ਕੋਈ ਕੱਛੂ ਘੁੰਮੇ ਵਾਲਾ, ਕੋਈ ਫਲਾਣੇ ਵਾਲਾ। ਇਹ ਅੱਲਾ ਦੀ ਮਿਹਰਬਾਨੀ ਆ, ਇਲਮ ਆ ਗਿਆ, ਦੁਨੀਆ ਜਾਗ ਰਹੀ ਹੈ। ਇਹ 2 ਨੰਬਰ ਬਾਬੇ ਜਿੰਨੇ ਨੇ ਸਭ ਦੀਨ ਨੂੰ ਨੁਕਸਾਨ ਦੇਣ ਵਾਲੇ ਨੇ, ਇੱਕ 2 ਨੰਬਰ ਆ ਪੀਰ, ਜਿਹੜੇ ਅਸਲ ਪੀਰ ਨੇ ਨਾ, ਜਿਹੜੇ ਬਾਬੇ ਨੇ ਪੀਰ ਨੇ ਅਸਲ, ਉਹਨਾਂ ਦੇ ਤਾਂ ਅਸੀਂ ਪਾਪੋਸ਼ ਬਰਦਾਰ ਹਾਂ, ਉਹ ਤਾਂ ਸਾਡੇ ਸਰਦਾਰ ਨੇ, ਸਾਡੇ ਵਾਸਤੇ ਕਾਬਲ ਇਹਤਰਾਮ ਹਸਤੀਆਂ ਨੇ। ਲੇਕਿਨ ਜਿਹੜੇ 2 ਨੰਬਰ ਵਿੱਚ ਕੈਂਚੀਆਂ ਮਾਰਦੇ ਫਿਰਦੇ, ਆਪਣੇ ਮੁਰੀਦਾਂ ਦੇ ਨਾਲ ਗਿਆ, 4-5 ਚੇਲੇ ਲੈ ਲਏ ਅਤੇ ਮੁਰੀਦ ਦੇ ਘਰ ਗਿਆ, ਅਤੇ ਮੁਰੀਦ ਨੂੰ ਬੜੀ ਖੁਸ਼ੀ, ਬਾਬੇ ਹੁਣੀ ਆਏ ਨੇ, ਮੰਜੀ ਡਾਹਤੀ, ਸਰਾਣਾ ਲਾਤਾ, ਦੋਰ ਵਿਛਾਤੀ, 2 ਕਿਲੋ ਦੇਸੀ ਮੁਰਗਾ ਲਿਆਂਦਾ, ਸਿਰ 1 ਕਿਲੋ ਪਾਇਆ, ਵਿੱਚੋਂ ਦੇਸੀ ਘਿਓ 'ਤੇ ਭੁੰਨ ਕੇ ਬਾਬੇ ਅੱਗੇ, ਅਤੇ ਮੁਰੀਦਾਂ ਲਈ ਬਾਲ ਕੇ ਦੇ ਨਾਲ ਚੇਲੇ ਸਨ, ਉਹਨਾਂ ਲਈ ਵਾਹ 5-10 ਧੌਣਾ ਪਾਜ ਪਾ ਕੇ ਅਤੇ ਸ਼ੋਰਵਾ ਪਕਾ ਕੇ ਦੇ ਕੇ ਗਿਰਾ। ਜਦੋਂ ਬਾਬੇ ਨੇ 2 ਕਿਲੋ ਮੁਰਗਾ ਖਾਧਾ ਅਤੇ ਖਾ ਕੇ ਨਿਕਲਿਆ ਬਾਹਰ, ਅਤੇ ਆਇਆ ਡਕਾਰ ਨਾਲ, ਇੰਝ ਹੱਥ ਫੇਰਿਆ, ਕਹਿੰਦੇ ਅਲਹਮਦੁਲਿਲਾਹ। ਉਹ ਮੁਰੀਦ ਨੂੰ ਬੜਾ, ਚੇਲੇ ਨੂੰ ਬੜਾ ਗੁੱਸਾ ਆਇਆ, ਉਹ ਕਹਿੰਦਾ ਸਾਡੀ ਤੇ ਜੀ ਅਲਹਮਦੁਲਿਲੀ ਆ। ਕਹਿੰਦਾ ਮਰੇ ਅਲਹਮਦੁਲਿਲਾਹ ਪੜ? ਕਹਿੰਦਾ ਨਹੀਂ ਜੀ, ਸਾਡੀ ਤੇ ਅਲਹਮਦੁਲਿਲੀ ਆ। ਅਲਹਮਦੁਲਿਲਾਹ ਤੇ ਉਹਦਾ ਜਿਹਨੇ 2 ਕਿਲੋ ਦੇਸੀ ਮੁਰਗਾ ਸਾਰਾ ਖਾਧਾ, ਉਸਦੇ ਗੋਤਾ ਮਾਰ ਮਾਰ ਕੇ ਕੋਈ ਧੌਣ ਦੀ ਬੋਟੀ ਲੱਭੀ ਆ। ਅਲਹਮਦੁਲਿਲਾਹ ਤੁਹਾਡਾ ਤਕੜਿਆਂ ਦਾ, ਸਾਡੀ ਤੇ ਅਲਹਮਦੁਲਿਲੀ ਆ। ਓਏ ਖੁਦਾ ਦੇ ਬੰਦੇ ਹੋ, ਲਿਆਓ ਲੱਭ ਕੇ। ਕਹਿਣ ਵਾਸਤੇ ਦਿਲ ਕਰਦਾ, ਬਾਤ ਸਮੇਟਾਂ, ਟਾਈਮ ਬਹੁਤ ਨਿਕਲ ਗਿਆ, ਬਾਤ ਕਹਿਣ ਵਾਸਤੇ ਦਿਲ ਕਰਦਾ। ਉਸ ਜੈਸਾ ਕੋਈ ਅਬ, ਤਵੱਜੋ ਕਰਿਆ ਜੇ, ਉਸ ਜੈਸਾ ਕੋਈ ਅਬ ਤੱਕ ਨਾ ਹੁਆ,
उस जैसा कोई होगा भी नहीं, उस कंबल पोश के मैं कुर्बा, सूरत भी हसी सीरत भी हसी, उसके एक बोल का मूल नहीं, याकूत तो जुमर्रद लाल गोहर, मैं उसके एक तबस्सुम पर कुर्बान करूं फिरदौस से बरी। क्या उसका मकाम ओ मर्तबा है इस बात से अंदाजा कर लो, आगाज है उसकी मंजिल का, रुक जाए जहां जिब्रील अमीन। जिथे जनाब जिब्रील अमीन दियां मंजिलां मुकदियां ने उत्थों मेरे अजमतां वाले पीर दियां मंजिलां शुरू हुंदियां ने। ओ साफ करें क्या उसके बयां, ये मेरा कलम ये मेरी जुबां, सदीका ने सच फरमाया है खुल्क उसका है कुरान मुबीन। तबारक अल्लज़ी बियदिहिल मुल्क वहुवा अला कुल्ली शैइन कदीर। माशाल्लाह, बड़े ही मखसूस और प्यारे अंदाज के अंदर मौलाना बहादुर अली सैफ साहब हाफिज़हुल्लाह ताला आपको नबी करीम सल्लल्लाहु अलैहि वसल्लम की सीरत तय्यबा के जो है वो मनाजर आपको दिखा रहे थे, सुना रहे थे। और अल्लाह ताला से ये दुआ है कि अल्लाह ताला इन बुज़ुर्गों की ज़िंदगी के अंदर, अल्लाह इनके इलम के अंदर और अमल के अंदर अल्लाह ताला बरकतों से इनको नवाजे। और बिला ताखीर, चूँकि टाइम